ऐसे तरह तरह के जेडे प्रचार के साधन मुहैया किए जा रहे हैं। सो ये बड़ी वड्डी साडे विच अज गिरावट आउंदी जा रही है, जिस करके इन्हां कारणां करके साडा बड़ा भारी नुकसान भी हो रहा। महाराज सच्चे पातशाह कृपा करन साडे विचों पखंड की अंश जिहड़ी है वह लेस मात्र भी ना साडे विच रहे, वह खत्म हो जाए और ऐन सतगुरु जी की करनी कमाई जिहड़ी आ उस नूं हर गुरु का सिख माई भाई पूरी दृढ़ता नाल कमावे और सतगुरु की कृपा का पात्र बने। और इत्थे भाई साहब कहिंदे आ वी इह साईं लोक, साईं लोक कौन है? रब का प्यारा, परमेश्वर दे नाल प्रेम करन वाला, बंदगी करन वाला ये फकीर है। ये दिखावा करके पखंड करन वाला कोई पखंडी नहीं है। लहेंदर सो धोखा करता, पुराने समय विच सिंघां विच जे कोई पखंड करदा सी उहदा नाम सिंह कहिंदे सी, इह पाजी है, पाजी पखंडी है, पाप इहदा नाम पाजी पा दिया करदे सन। इस करके भी धोखा करदा सी, वैश नहीं करदा सी, नफरत नहीं करदा सी। जे मुसलमान धर्म का पक्का न्यायी है, रब की बंदगी करन वाला है, अपने धर्म च पक्का है, तो हिंदुआ नाल भी वह ईरखा नहीं करता जिमें दूसरे मुसलमान करते सन। सात संगत जी, आपने धर्म च परपक रहना, कट्टड़ता ते परपक्ता दे विच बहुत वड्डा अंतर है। कट्टड़ जिहड़ा मनुख हुंदा उहदा पत्थर वर्गा हिरदा हुंदा। सात संगत जी, जिहड़ा अपने धर्म विच गुरसिखी विच असूलां विच परपक है, उह हिरदा मोम वर्गा दयालु हुंदा। अपने धर्म विच परपक रहना, दूजे धर्मां दा सत्कार करना हमेशा वास्ते, किसी भी धर्म नाल द्वेष ईरखा नहीं करनी, नफरत नहीं करनी, ना हिंदुआं नाल, ना मुसलमानां नाल, ना ईसाइयां नाल। कोई भी दुनिया का धर्म है, साडा फर्ज है कि असी किसी भी धर्म नाल कदे भी ईरखा ना करी। अज कई वेरी अज्ञानता बस साडे कुछ भरा बिना मतलब तो हिंदू धर्म नूं ही भंडी जांदे आ, बिना कारण तो ही। हिंदू धर्म दे विच रहण वाले कुछ राजसी पदवियां ते बैठे लोग ओ जरूर माड़े हन, ओ साडे नाल वितकरा भी करदे आ, पर धर्मां दी जिहड़ी सांझ हुंदी है ना साध संगत जी, ये हर धर्म दी सांझ अपने आप एक तो दूजी कड़ी नाल जुड़ी होई हुंदी है। धर्म प्रति सानू नफरत करनी नहीं गुरु साहब ने सिखाई। जे धर्मां प्रति नफरत हुंदी तो गुरु महाराज जी दे सिख मुसलमान भी सन, हिंदू भी सन, बड़े वड्डे वड्डे सेवक हिंदू भी होए मुसलमान भी होए, सारिआं नाल ही सतगुरु जी ने स्नेह किया, प्रेम किया, सब नूं गुरु घर दे विचों नवाजिया, एडियां वड्डियां रहमतां कीतियां सच्चे पातशाह जी ने। इस करके मुसलमानां नाल भी प्यार, हिंदुआं नाल भी प्यार गुरु साहब ने किया। सो भाई, नफरत करनी अपने औगुणा नाल, कदे भी किसी भी धर्म नाल नफरत करनी नहीं गुरु साहब ने सानू सिखाई। सिख धर्म ही एक ऐसा महान धर्म जिहड़ा सारे धर्मां नूं अपनी गलवकड़ी विच लैंदा। गुरु साहब दे दर्शन कोई हिंदू करन आ जाए, मुसलमान करन आ जाए, ईसाई करन आ जाए, संगत विच बैठे तां भी उहदे नाल कोई द्वैत नहीं, पंगत विच बैठ के लंगर छकदा उहनूं सारिआं नूं प्रेम नाल लंगर छकाया जांदा, सत्कार दित्ता जांदा, इह पूरने गुरु साहब ने पाए है। नहीं तो तुसीं देखो मुसलमानां दे धार्मिक स्थानां ते हिंदू नहीं प्रवेश कर सकदा, हिंदुआं दे धार्मिक मंदरां विच मुसलमान नहीं कई थावां ते जा सकदे। जात पात दा भी बड़ा भारी वितकरा पिया होया है, इत्थे उच्च जातियां नूं ही प्रवेश करन दी आग्या है, नीवी जातियां लई नफरत है, पर गुरु घर दे विच ऐसा भी कोई वितकरा नहीं है। महाराज जी ने ऐसा भी कोई इस धार्मिक मार्ग दे विच किसी नाल कोई वितकरा नहीं किया है, सारिआं दा सन्मान है। जे इक्को दरी दे उत्ते गुरु की हजूरी विच ब्राह्मण बैठा है तो नाल शूद्र भी बराबरी बैठा, कोई ऊंच नीच नहीं है।
ਸੋ ਇਹ ਸੱਚੇ ਪਾਤਸ਼ਾਹ ਜੀ ਨੇ ਬਹੁਤ ਕਿਰਪਾ ਕੀਤੀ ਹੈ। ਆਪਣੇ ਧਰਮ ਵਿੱਚ ਪੱਕਿਆਂ ਰਹਿਣਾ, ਦੂਜੇ ਧਰਮਾਂ ਦਾ ਸਤਿਕਾਰ ਕਰਨਾ, ਇਹ ਸਤਿਗੁਰੂ ਜੀ ਦਾ ਗੁਰਮਤ ਦਾ ਸਿੱਖੀ ਦਾ ਸਿਧਾਂਤ ਹੈ ਭਾਈ। ਕਿਸੇ ਵੀ ਧਰਮ ਨਾਲ ਨਫ਼ਰਤ ਨਾ ਕਦੇ ਵੀ ਕਰੋ। ਕੀ ਪਤਾ ਕਿਹੜੇ ਧਰਮ ਦੇ ਵਿੱਚੋਂ ਆ ਕੇ ਤੁਹਾਡੇ ਨਾਲ ਗੁਰੂ ਕੇ ਸਿੰਘ ਸੱਜ ਕੇ ਖਾਲਸੇ ਦੀ ਸੇਵਾ ਕਰਨਗੇ। ਪੁਰਾਣੇ ਸਮਿਆਂ ਵਿੱਚ ਗੁਰੂ ਕੇ ਸਿੱਖਾਂ ਨੇ, ਉਦਾਸੀ ਸੰਤਾਂ ਨੇ ਹਿੰਦੁਸਤਾਨ ਵਿੱਚ ਵਿਚਰ ਵਿਚਰ ਕੇ, ਜਿਹੜੇ ਲੋਕ ਸਾਧ ਸੰਗਤ ਜੀ ਹਿੰਦੂ ਧਰਮ ਦੇ ਅਨੁਆਈ ਸਨ, ਉਹਨਾਂ ਵਿੱਚ ਸਿੱਖੀ ਦਾ ਪ੍ਰਚਾਰ ਕਰ ਕਰਕੇ ਉਹਨਾਂ ਦੇ ਬੱਚਿਆਂ ਨੂੰ ਗੁਰੂ ਕੇ ਸਿੰਘ ਸਜਾਇਆ, ਖਾਲਸੇ ਸਜਾਇਆ, ਗੁਰਮਤ ਦੇ ਨਾਲ ਜੋੜਿਆ। ਇਸ ਕਰਕੇ ਅੱਜ ਵੀ ਬਹੁਤ ਹਿੰਦੁਸਤਾਨ ਦੇ ਵਿੱਚ ਐਸੇ ਪਰਿਵਾਰ ਹੈ ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਦੇ ਆ। ਜੇ ਆਪਾਂ ਆਪਣਾ ਫੈਲਾਅ ਦੇਖੀਏ ਤਾਂ ਸਾਧ ਸੰਗਤ ਜੀ, ਗੁਰੂ ਨਾਨਕ ਪੰਥੀ ਲੋਕ ਕਰੋੜਾਂ ਦੀ ਗਿਣਤੀ ਵਿੱਚ ਹਿੰਦੁਸਤਾਨ 'ਚ ਬੈਠੇ ਆ, ਜਿਹੜੇ ਧੰਨ ਗੁਰੂ ਨਾਨਕ ਸਾਹਿਬ ਦਸਵੇਂ ਪਾਤਸ਼ਾਹ ਨੂੰ ਮੰਨਦੇ, ਹੋਰ ਕਿਸੇ ਨੂੰ ਮੰਨਦੇ ਨਹੀਂ। ਦੇਖਣ ਨੂੰ ਉਹ ਹਿੰਦੂ ਲੱਗਦੇ ਹੈ ਪਰ ਅੰਦਰੋਂ ਉਹ ਗੁਰੂ ਘਰ ਦੇ ਅਨਿਆਈ ਹੈ। ਮੈਨੂੰ ਇੱਕ ਪਰਿਵਾਰ ਦੇ ਵਿੱਚ ਜਾਣ ਦਾ ਸਬੱਬ ਮਿਲਿਆ, ਉਹਨਾਂ ਦੇ ਵਿਆਹ ਰੱਖਿਆ ਹੋਇਆ ਸੀ। ਉਹਨਾਂ ਨੇ ਗੁੜ ਲਿਆ ਕੇ, ਪਤਾਸੇ ਲਿਆ ਕੇ ਔਰ ਸਾਧ ਸੰਗਤ ਜੀ ਆਪਣੀ ਕਮਾਈ ਦਾ ਕੁਝ ਹਿੱਸਾ ਅੱਗੇ ਰੱਖ ਕੇ ਧੰਨ ਗੁਰੂ ਨਾਨਕ ਸਾਹਿਬ ਔਰ ਦਸਮ ਪਾਤਸ਼ਾਹ ਜੀ ਦਾ ਨਾਮ ਲੈ ਕੇ, ਹੇ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦਸਵੇਂ ਪਾਤਸ਼ਾਹ, ਇਹ ਤੁਹਾਡੀ ਭੇਟਾ, ਤੁਹਾਡਾ ਹਿੱਸਾ, ਸਾਡਾ ਤਿਲ ਫੁੱਲ ਪ੍ਰਵਾਨ ਕਰਿਓ। ਕਿਸੇ ਦੇਵੀ ਦੇਵਤੇ ਦੀ ਪੂਜਾ ਨਹੀਂ ਕੀਤੀ ਉਹਨਾਂ ਨੇ। ਔਰ ਵੇਖਣ ਨੂੰ ਵਿਚਾਰੇ ਉਹ ਗਰੀਬ ਝੌਂਪੜੀਆਂ ਵਿੱਚ ਰਹਿਣ ਵਾਲੇ ਮੋਨੇ ਘੋਨੇ, ਪਰ ਮੰਨਦੇ ਉਹ ਗੁਰੂ ਘਰ ਨੂੰ ਹੈ। ਉਹਨਾਂ ਨੂੰ ਅੱਜ ਗੁਰੂ ਘਰ ਦੇ ਨਾਲ ਜੋੜਨ ਦੀ ਵੱਡੀ ਲੋੜ ਹੈ। ਤੂੰ ਸਾਂਝਾ ਸਾਹਿਬ ਆਪ ਹਮਾਰਾ, ਗੁਰਸਿੱਖੀ ਧਰਮ ਸਾਰਿਆਂ ਨੂੰ ਆਪਣੇ ਕਲਾਵੇ ਵਿੱਚ ਲੈਂਦਾ। ਐਡਾ ਵੱਡਾ ਮਹਾਨ ਇਹ ਧਰਮ ਹੈ, ਦੁਨੀਆ ਵਿੱਚ ਸਭ ਤੋਂ ਉੱਚੇ ਆਦਰਸ਼ਾਂ ਵਾਲਾ ਧਰਮ ਗੁਰੂ ਸਾਹਿਬ ਨੇ ਗੁਰਸਿੱਖੀ ਧਰਮ ਪੈਦਾ ਕੀਤਾ। ਇਸ ਕਰਕੇ ਇਹ ਸਲਾਰ ਦੀਨ ਜਿਹੜਾ ਧਰਮੀ ਬੰਦਾ ਹੁੰਦਾ ਸਾਧ ਸੰਗਤ ਜੀ, ਅਸਲੀ ਜਿਹੜਾ ਅੰਦਰੋਂ ਜੁੜਿਆ ਹੁੰਦਾ, ਕਿਸੇ ਨਾਲ ਈਰਖਾ ਦੁਵੈਸ਼ ਨਹੀਂ ਕਰਦਾ। ਇਸ ਕਰਕੇ ਸਲਾਰ ਦੀਨ ਕਾਜੀ ਜਿਹੜਾ ਹਿੰਦੂਆਂ ਨਾਲ ਵੀ ਕਿਸੇ ਤਰ੍ਹਾਂ ਦੀ ਮਨ ਵਿੱਚ ਈਰਖਾ ਨਹੀਂ ਕਰਦਾ, ਉਹਨਾਂ ਦਾ ਵੀ ਸਤਿਕਾਰ ਕਰਦਾ ਹੈ। ਸਭ ਮਹਿ ਇੱਕ ਸਮਾਨ ਵਰਤੰਤਾ, ਸਾਰਿਆਂ ਵਿੱਚ ਇੱਕੋ ਜਿਹਾ ਵਰਤਦਾ, ਸਾਰਿਆਂ ਵਿੱਚ ਰੱਬ ਦੀ ਜੋਤ ਵੇਖਦਾ ਕਿ ਸਾਰੇ ਦੀ ਪ੍ਰਾਣੀ ਮਾਤਰ ਵਾਹਿਗੁਰੂ ਪਰਮੇਸ਼ਰ ਦੀ ਜੋਤ ਹੈ। ਇਸ ਕਰਕੇ ਸਾਰਿਆਂ ਦਾ ਹੀ ਬੜੇ ਪ੍ਰੇਮ ਨਾਲ ਸਨਮਾਨ ਔਰ ਸਤਿਕਾਰ ਕਰਦਾ ਹੈ। ਹਿਤ ਦਰਸ਼ਨ ਕੇ ਗੁਰ ਟਿਗ ਆਇਓ, ਐਸਾ ਅੱਲਾ ਦਾ ਪਿਆਰਾ, ਏਕਤਾ ਦੇ ਵਿੱਚ ਹੀ ਰਹਿਣ ਵਾਲਾ ਇਹ ਕਾਜੀ ਸਲਾਰ ਦੀਨ ਸ੍ਰੀ ਅਨੰਦਪੁਰ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਆਇਆ, ਬੈਠਿਓ ਬਹੁਤ ਆਨੰਦ ਕੋ ਪਾਇਓ। ਜਦੋਂ ਸਤਿਗੁਰੂ ਜੀ ਦੇ ਦਰਸ਼ਨ ਹੋਏ ਨਾ ਇਸ ਨੂੰ, ਤਾਂ ਇਹਦਾ ਮਨ ਆਨੰਦ ਨਾਲ ਭਰ ਗਿਆ, ਖੇੜੇ ਨਾਲ। ਗੁਰੂ ਦੇ ਦਰਸ਼ਨ ਕਰਕੇ ਸਿੱਖ ਦੇ ਮਨ ਵਿੱਚ ਆਨੰਦ ਦੀ ਲਹਿਰ ਪੈਦਾ ਹੋ ਜਾਂਦੀ ਹੈ। ਹਰ ਕ ਅਨੰਤ ਸੋਗ ਨਹੀਂ ਬੀਆ, ਸੋ ਘਰ ਗੁਰੂ ਨਾਨਕ ਕਉ ਦੀਆ। ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ। ਮਨ ਕੀ ਦੁਬਦਾ ਬਿਨ ਸਜਾਏ, ਹਰ ਪਰਮ ਪਦ ਲਹੀਐ। ਜਿਸ ਗੁਰੂ ਦੇ ਦਰਸ਼ਨ ਕਰਕੇ ਮਨ ਐਨ ਆਨੰਦਿਤ ਹੋ ਜਾਏ, ਸੀਤਲ ਹੋ ਜਾਏ, ਠੰਡਾ ਠਾਰ ਹੋ ਜਾਏ, ਉਸੇ ਨੂੰ ਪੂਰਾ ਗੁਰੂ ਕਿਹਾ ਜਾਂਦਾ ਹੈ। ਪੂਰੇ ਗੁਰੂ ਦੇ ਦਰਸ਼ਨ ਹੋਏ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ, ਔਰ ਇਹਦਾ ਮਨ ਆਨੰਦ ਨਾਲ ਭਰ ਗਿਆ, ਐਨ ਸ਼ਾਂਤੀ ਆ ਗਈ ਇਸ ਨੂੰ। ਸੰਗਤ ਅਰ ਗੁਰ ਕੋ ਵਿਵਹਾਰ, ਔਰ ਬੈਠਿਆਂ ਬੈਠਿਆਂ ਨਮਸਕਾਰ ਕਰਕੇ ਸਤਿਗੁਰੂ ਜੀ ਦਾ ਅਤੇ ਸੰਗਤ ਦਾ ਜਿਹੜਾ ਵਰਤ ਵਰਤਾਵਾ ਸੀ, ਉਹ ਇਸ ਨੇ ਇਸ ਤਰ੍ਹਾਂ ਵੇਖਿਆ ਹੈ। ਚਿਰੰਕਾਲ ਲੱਗ ਰਹੇ ਹੋ ਨਿਹਾਰ, ਕਿੰਨਾ ਸਮਾਂ ਹੀ ਸੰਗਤ ਵੱਲ ਵੇਖੀ ਜਾਂਦਾ, ਕਦੇ ਸਤਿਗੁਰੂ ਜੀ ਦੇ ਦਰਸ਼ਨ ਕਰਦਾ ਹੈ। ਮਨ ਮੈਂ ਤਰਕਨ ਕਰੇ ਵਿਚਾਰਨ, ਮਨ ਵਿੱਚ ਕੁਝ ਵਿਚਾਰ ਇਹਦੇ ਪੈਦਾ ਹੋਈ, ਕੁਝ ਖਿਆਲ ਆਏ ਇਹਦੇ ਮਨ ਵਿੱਚ। ਲਹਿ ਅਵਕਾਸ਼ ਕਰੇ ਉਚਾਰਨ, ਪਰ ਸਮਾਂ ਹੀ ਨਹੀਂ ਮਿਲਦਾ ਕਿ
कि जेडे मन विच कोई शंके आए है वह शंके सतगुरु जी नूं कह के अपनी शंका मेटे, क्यों वारी वारी कतारां लगियां हुईयां दर्शन करन वालियां संगतां दी भीड़ है और संगतां दर्शन कर रही पिटावां अर्प रही अरदासी अरदासां कर रहे हैं संगत दियां, समा नहीं मिल रहा सतगुरु नूं बेनती करन दा शंका निवृत करन वास्ते। जबै भीर बहु हट कर गई, जदों बहुती भीड़ हट गई ना सारियां संगतां थां पर थां बैठ गईयां, तब पूजन की जित मह पई, अपनी शंका दूर करन वास्ते सतगुरु जी नूं हाथ जोड़ के बेनती करके पुछया, कहियो गुरु जी तुमरे पास, सतगुरु जी नूं बेनती कीती, हे सच्चे पातशाह तुहाडी हजूरी विच तुहाडे चरणां विच नर क्यों कर करते अरदास, ये जिहड़े माई भाई है इन्ने लोक आ रहे हैं इन्हां दीआं अरदासां क्यों कीतीआं जांदीआं, कोई महाराज तुहाडे कोलों तंदुरुस्ती मंगदा, कोई दुध मंगदा, कोई पुत मंगदा, कोई जमीन मंगदा, कोई जस मंगदा, कोई वडियाई मंगदा, हर एक बंदे दी अलग अलग कामना है। कई वारी सूधे भोले भाले सिखां दी अरदासां भी बड़िया कमाल दियां हुंदियां, साध संग जी भाव उहनां नूं गुरु दे उत्ते इन्नी वड्डी ओट, एडा वड्डा भरोसा, इन्ना वड्डा विश्वास है, जिहड़ियां नहीं भी बेनतियां करनियां वह भी महाराज के चरणों च वह गुरु के सिख सेवक शालू भावना वाले करते वेखे गए। कई वारी वेखण विच आया कई विचारे महाराज साडी मझ दुध नहीं दिंदी, कृपा करो दुध दे दे, साडी गां नहीं सूं रही महाराज, साडी गां नूं बच्छी दी दात बख्श दिओ के पशुआं दा परिवार वध जाए, ऐसियां अरदासां भी होर भी बहुत तरह दियां व्याख्या करन दा समा नहीं, लोड़ भी नहीं है। सो जैसी जैसी किसी की भावना उन्हें अरदास करनी है, नाले अरदास दा ते गुरु दा जिहड़ा संबंध है वह साध संग जी अंतर आत्मे है, हिरदे दे विच है, अरदास दिखावे नाल नहीं कीती जांदी, संगती रूप दे विच तां अरदास सांझी करनी करनी है, एक अपने हिरदे विचों गुरु दे चरणां च अरदास करनी है, उस दा संबंध अरदास करन वाले नाल ते जिहदे अगे कीती जा रही उहदे नाल ही हुंदा है, किसे तीसरे तक उहदा नाता रिश्ता नहीं हुंदा। इस करके महाराज तुहाडे चरणां विच संगतां बड़ी तरह दीआं अरदासां करा रहीआं हन, देहो असीस कैसे कर देत, ते फिर महाराज तुसीं असीसां दे दे के वचन कर करके उहनां दीआं अरदासां पूरीआं करी जांदे हो, उहनां दीआं कामनावां पूरीआं करी जांदे हो, इह किवें उहनां दीआं इच्छां तुसीं पूरीआं करी जा रहे हो, ये मेरे मन में बड़ी भारी शंका आई कि मंगण वाले अरदासां तुहाडे अगे कर रहे हैं ते तुसीं उहनां दीआं कामनावां पूरीआं करी जा रहे हो, सारिआं दीआं इच्छां पूरीआं करदे हो, इस को मैं नहीं जानियो हेत, इस नूं तां मैं इस तरह समझिआ अपने मत मुताबक अपनी सोच मुताबक इस तरह मैं अपने दिल दिमाग दे विच सोचिया है, जो खुदाए ने दीन बनाए, ते जो खुदा ने परमात्मा ने जिहो जिहा बंदा बना दिता, जिहो जिहा दुख सुख उहदे कर्मां दे विच लेखां विच लिख दिता है, सो भोगत है जित कित जाए, वह जीव जिथे किथे जा के भोग रहे है, परमात्मा ने लेख विच लिखिया, वाहिगुरु ने खुदा ने लेख लिख दिते है कि आने दुख भोगना आ इन्हें सुख भोगने है, ये तो वाहिगुरु ने लेख लिखे हुए है, उहदे लेख लिखिया अनुसार जीव ओह जे दुख सुख भोगदे हन। हिंदुन के मत मह पी ऐसे, महाराज हिंदुआं दे मत विच भी ऐसे तरह लिखिया होया है, पूर्व पूर्व करी परमेसर जैसे, जिवें पहला पिछले लेख वाहिगुरु ने जन्म देण वेले लिख दिते आ, वश में भुगतभ्यं कृता कृत सुभा सुभं, कहिंदे जिहो जे शुभ अशुभ लेख परमात्मा ने मस्तक विच लिख दिते आ, जीव नूं अवश्य भोगने पैंदे आ, उहनां नूं कोई टाल नहीं सकदा,
महाराज हिंदुओं के धार्मिक ग्रंथों विच भी गल लिखी हुई है भोगत सर्ब जीव सद तैसे सारे अपने कर्म गति नूं भोगदे आ महाराज कोई टाल नहीं सकदा ए उहनां दे ग्रंथां विच भी गल लिखी हुई है तिसको मेट सकै को कैसे परमात्मा दे लेख लिखिआं नूं कौण कोई मेट सकदा परमात्मा जिन्ना वाहिगुरु जिन्ना खुदा जिन्ना परमेश्वर जिन्ना अकाल पुरख जिन्ना तां कोई शक्तिवान है ते मेटेगा किवें ए तां उहने लेख पा दित्ते ते उहदे लेखां नूं कौण बदल सकदा है खुशी होए कर बित सुत देत फिर महाराज तुसीं खुश हो के प्रसन्न हो के अरदास सुणदे हो ते किसे नूं बित धन बख्श दिंदे हो लै वी सिखा तेरी कोला धन पदार्थ करके रज्जियां रहणगियां तेरे परिवार विच धन दी कमी नहीं रहेगी जे किसी दे पुत्र नहीं हुंदा उनू पुत्र दे दंदे हो ऐसो झूठ कहन किस हेत ए महाराज एहो जी झूठी गल झूठा दिलासा झूठा भरोसा देना किस वास्ते जरूरी है जे किसी नू पुत्र मिलना तां भी दे कर्मां च लिखिया नहीं मिलना नहीं धन पदार्थ सुख मिलने कर्मां विच रब ने लिखे है ते बंदा उसे अनुसार ही अपने कर्म भोगदा ते तुसी किवें महाराज झूठा ही विश्वास दवाई जांदे हो दिलासा देई जांदे हो कि तेनू आ भी दात दित्ती आ भी दित्ती जद रब ने नहीं लिखी वाहिगुरु परमेश्वर ने नहीं उहदे कर्मां विच लिखिया ते तुसी किवें उहनू दे सकदे हो ये जथार्थ उहने बचन खुल के गुरु उही है जिहदे चरणां विच सिख अपने मन की हर बिरथा जाहर कर सके सात संगत जी जे अज की गल देखिए ना जो जे साडे दिन ब दिन सुभा बनते जा रहे हैं कुछ कट्टरता की ऐसी भैड़ी अंश साडे विच पैदा हुंदी जा रही है कि सानू कोई वचन भी कवे कोई विचार भी कवे करे तो अगों गल पैण नूं आउने आप अगले दे पर धन गुरु गोबिंद सिंह साहब जी कैसे दयालु कृपालू महान गुरु साहब है कि उन्होंने धर्मां विच मुसलमान फकीर और वह भी काजी आया तो खुल के महाराज साहब जी ना बचन कर रहा हर तरह के बचन कई शब्द सत्कार सूचक भी नहीं पर वह फिर भी बोल रहा पर महाराज उन्हों बड़े प्यार नाल प्रेम नाल उदी शंका निवृत्त कर रहे नहीं तो जी अजकल का माहौल हुंदा तो साढ़े कुछ भरावान ने उन्होंने फड़ के सोधा ही लाने लग पैना सी पहला तो दरबार विच्चों कढ़ देना सी धक्के मार के ते जे दरबार चो ना कढ़ दे तां उत्थे उनकी जमान बंद करा देनी सी पर महाराज साहब का ऐसा कठोर रवैया नहीं है दयालु सतगुरु जी का कोमल हिरदा किड्डी वड्डी कृपा मेरे सच्चे पातशाह कर रहे हैं वह कहना एवं झूठा ही क्यों लोगों नूं तुसी दिलासा दंदे हो बड़ो प्रश्न काजी को सुन के जदों एडा भारी प्रश्न सुनिया काजी दा उत्तर दीन सुमत ते भन के सच सच्चे पातशाह जी ने उहदी समति विच जिहड़ा प्रश्न पैदा होया सी ना उहदी शंका नूं दूर करन वास्ते कलगीधर पातशाह जी ने फिर उत्तर दिता सुन काजी बड़ बुद्ध बेचारी महाराज कहन लगे हे काजी सलारदीन तू वड्डी बुद्धि वाला है भाव तू विद्वान है सियाणा सूझवान है उच्ची सुची अकल रखण वाला है और तेरी बुद्धि विच बुद्धि दे अंदर बड़ी विचारशील है अह जथावत तथा उचारी जो तेरे मन विच आया तू दस दिता तू कह दिता जिवें तेरी बुद्धि ने निर्णा कीता है मन विच तौ जनन को जिम हम देत ते फिर भी सच्चे पातशाह कहिंदे जिवें जनन लोकां नूं संगतां नूं जन सेवकां नूं श्रद्धालुआं नूं असीं किवें दातां गुरु की दात विच्चों खजानिया विच्चों बख्शदे हाँ उहदा की कारण है वह भी सुनना कर तेनू जणाउंदे हाँ दसदे हाँ तिस गत को अवलोक होहेत इस गति नू इस तरह वेखना कर ये जिहड़ी कर्मां दी गति है ना कर्मां दे लेख लिखे है वाहिगुरु ने लिखे है
ਇਸ ਗਤੀ ਨੂੰ ਤੂੰ ਇਸ ਤਰ੍ਹਾਂ ਤੱਕਣਾ ਕਰ ਵੇਖਣਾ ਕਰ ਤੈਨੂੰ ਸਮਝਾਉਂਦੇ ਹਾਂ ਇਹ ਕਹਿ ਕਰ ਕਾਗਦ ਮਸ ਲੈ ਕੇ ਮਹਾਰਾਜ ਸਾਹਿਬ ਜੀ ਨੇ ਇੱਕ ਖਜ਼ਾਨਚੀ ਸਿੰਘ ਨੂੰ ਕਹਿ ਕੇ ਇੱਕ ਕਾਗਜ਼ ਕੋਰਾ ਸਾਫ਼ ਮੰਗਵਾਇਆ ਤੇ ਦਵਾਤ ਸਿਆਹੀ ਵਾਲੀ ਸੱਚੇ ਪਾਤਸ਼ਾਹ ਜੀ ਨੇ ਮੰਗਾਉਣਾ ਕੀਤੀ ਆਪਣੀ ਹਜ਼ੂਰੀ ਵਿੱਚ ਪੂਰਬ ਮੋਹਰ ਦਿਖਾਵਨ ਕਹਿ ਕੇ ਫਿਰ ਮਹਾਰਾਜ ਜੀ ਨੇ ਆਪਣੇ ਹੱਥਾਂ ਵਿੱਚ ਮੋਹਰ ਲਈ ਮੋਹਰ ਲੈ ਕੇ ਜਿਹੜੀ ਮੋਹਰ ਹੁਕਮਨਾਮਿਆਂ ਤੇ ਲਾਇਆ ਕਰਦੇ ਸਨ ਉਹ ਮੋਹਰ ਲੈ ਕੇ ਮਹਾਰਾਜ ਉਹਦੇ ਅੱਖਰ ਜਿਵੇਂ ਉੱਕਰੇ ਹੋਏ ਸੀ ਕਾੜੀ ਵੱਲ ਨੂੰ ਕਰਕੇ ਦਿਖਾਏ ਮੋਹਰ ਦੇ ਅੱਖਰ ਮੋਹਰ ਦਿਖਾਈ ਸੱਚੇ ਪਾਤਸ਼ਾਹ ਨੇ ਵਰਨ ਅਪੂਠੇ ਇਸ ਪਰ ਅਹ ਮਹਾਰਾਜ ਕਹਿੰਦੇ ਹੈ ਕਾਜੀ ਸਲਾਰਦੀਨ ਆਹ ਜਿਹੜੀ ਮੋਹਰ ਹੈ ਨਾ ਇਹਦੇ ਉੱਤੇ ਜਿਹੜੇ ਅੱਖਰ ਤੈਨੂੰ ਦਿਖਾਈ ਦੇ ਰਹੇ ਹੈ ਇਹ ਪੁੱਠੇ ਦਿਖਾਈ ਦੇ ਰਹੇ ਹੈ ਪੁੱਠੇ ਲਿਖੇ ਹੋਏ ਹੈ ਇਨ ਤੇ ਕਾਜ ਸਰਤ ਨਹਿ ਲਹਿ ਜੇ ਇਕੱਲੇ ਇਹਨਾਂ ਮੋਹਰ ਦੇ ਅੱਖਰਾਂ ਨਾਲ ਕਾਰਜ ਸੌਰਦਾ ਹੋਵੇ ਨਾ ਤਾਂ ਫਿਰ ਕਾਗਜ਼ਾਂ ਦੇ ਉੱਤੇ ਠੱਪਾ ਨਾ ਲਾਉਣਾ ਪਵੇ ਇਹ ਪੁੱਠੇ ਅੱਖਰ ਲਿਖੇ ਆ ਇਹਨਾਂ ਇਕੱਲੇ ਅੱਖਰ ਲਿਖੇ ਅੱਖਰਾਂ ਨਾਲ ਕੋਈ ਵੀ ਕਾਰਜ ਨਹੀਂ ਸੌਰ ਸਕਦਾ ਰਾਸ ਨਹੀਂ ਹੋ ਸਕਦਾ ਪੁਨ ਕਾਗਜ਼ ਪਰ ਤਈ ਲਗਾਏ ਕੋਈ ਮੋਹਰ ਸਿਆਹੀ ਲਾ ਕੇ ਮਹਾਰਾਜ ਜੀ ਨੇ ਕਾਗਜ਼ ਦੇ ਉੱਤੇ ਠੱਪਾ ਲਵਾ ਦਿੱਤਾ ਭਏ ਪਰਨ ਸੂਤੇ ਇਸ ਭਾਏ ਮਹਾਰਾਜ ਕਹਿੰਦੇ ਹੁਣ ਮੋਹਰ ਦੇ ਅੱਖਰ ਸਿੱਧੇ ਹੋ ਗਏ ਆ ਪੜ੍ਹ ਲੈ ਚੰਗੀ ਤਰ੍ਹਾਂ ਯਾ ਕਰਜ ਗੁਪਤਮ ਪੇਸ ਤੋਂ ਦਰਗੋਸ਼ ਕੁਨ ਕਰਤਾਰ ਇਹ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਬਚਨ ਹੈ ਦੇਗੋ ਤੇਗੋ ਫਤਿਹ ਨੁਸਰਤ ਬੇਦ ਰੰਗ ਯਾਫਤ ਅਜ ਨਾਨ ਗੁਰੂ ਗੋਬਿੰਦ ਸਿੰਘ ਇਹ ਮੋਹਰ ਸੀ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਕਹਿਣ ਲੱਗੇ ਆਹ ਦੇਖ ਹੁਣ ਇਹਦੇ ਅੱਖਰ ਬਿਲਕੁਲ ਸਿੱਧੇ ਹੋ ਗਏ ਆ ਸਾਫ਼ ਦਿਖਾਈ ਦੇ ਰਹੇ ਆ ਔਰ ਤੂੰ ਸੌਖਾ ਪੜ੍ਹ ਵੀ ਸਕਦਾ ਹੈ ਸੁਨ ਕਾਜੀ ਨਰ ਜਨਮੈ ਜਬ ਇਸੇ ਤਰ੍ਹਾਂ ਤੈਨੂੰ ਇੱਕ ਸਮਝਾਉਣ ਵਾਸਤੇ ਤਰੀਕਾ ਵਰਤਿਆ ਕਿ ਹੇ ਕਾਜੀ ਜਦੋਂ ਬੰਦਾ ਮਾਤ ਲੋਕ ਤੇ ਜਨਮ ਲੈਂਦਾ ਭਾਵ ਮਾਤਾ ਦੇ ਗਰਭ ਦੁਆਰਾ ਮਾਤ ਲੋਕ ਤੇ ਜਨਮ ਲੈ ਕੇ ਆਉਂਦਾ ਹੈ ਪ੍ਰਥਮ ਕਰਮ ਅਨੁਸਾਰੀ ਤਬ ਪਹਿਲਾਂ ਉਹਦੇ ਕਰਮ ਜੋ ਵਧਾਤੇ ਨੇ ਕਰਮਾਂ ਦੇ ਵਿੱਚ ਲਿਖਿਆ ਉਸ ਦੇ ਅਨੁਸਾਰ ਹੀ ਉਹਦਾ ਜਨਮ ਹੁੰਦਾ ਉਸ ਦੇ ਅਨੁਸਾਰ ਹੀ ਆਪਣੇ ਲੇਖ ਲਿਖਾ ਕੇ ਮਾਤ ਲੋਕ ਤੇ ਆਉਂਦਾ ਹੈ ਹੋਨਹਾਰ ਸਿਰ ਲਿਖੀ ਸੋ ਜਾਏ ਜੋ ਵਾਹਿਗੁਰੂ ਨੇ ਹੋਨਹਾਰ ਲਿਖੀ ਉਹ ਮਸਤਕ ਦੇ ਵਿੱਚ ਲਿਖੀ ਹੋਈ ਹੋਈ ਹੈ ਹੁਕਮੀ ਲਿਖੇ ਸਿਰ ਲੇਖ ਬਿਨ ਕਲਮ ਮਸਵਾਣੀ ਹੈ ਹੁਕਮੀ ਨੇ ਲੇਖ ਲਿਖ ਦਿੱਤੇ ਮਸਤਕ ਦੇ ਵਿੱਚ ਬਿਨਾਂ ਸਿਆਹੀ ਤੋਂ ਬਿਨਾਂ ਕਲਮ ਤੋਂ ਲਿਖੇ ਹੋਏ ਆ ਸਾਧ ਸੰਗਤ ਜੀ ਇਹ ਵਾਹਿਗੁਰੂ ਦੀ ਨੇਤ ਹੈ ਕਈ ਵਾਰੀ ਖੋਪਰੀਆਂ ਦੇ ਵਿੱਚ ਐਸੀ ਭਾਸ਼ਾ ਉੱਕਰੀ ਹੋਈ ਦੇਖਦੇ ਹੋ ਤੁਸੀਂ ਮਸਤਕ ਦੀ ਖੋਪਰੀ ਵਿੱਚ ਜਿਹੜੀ ਹਰ ਬੰਦਾ ਪੜ੍ਹ ਹੀ ਨਹੀਂ ਸਕਦਾ ਪੁਰਾਣੇ ਸਮਿਆਂ ਵਿੱਚ ਕੁਝ ਵਿਦਵਾਨ ਲੋਕ ਉਹ ਪੜ੍ਹ ਲਿਆ ਕਰਦੇ ਸਨ ਉਹ ਕਰਤਾਰੀ ਭਾਸ਼ਾ ਰੱਬ ਦੀ ਭਾਸ਼ਾ ਵਾਹਿਗੁਰੂ ਦੀ ਭਾਸ਼ਾ ਹੈ ਉਹਨੇ ਲੇਖਾਂ ਦੇ ਵਿੱਚ ਮਸਤਕ ਦੇ ਉੱਤੇ ਲਿਖੀ ਹੋਈ ਹੈ ਇਸ ਕਰਕੇ ਹੋਣਹਾਰ ਪਰਮੇਸ਼ਰ ਨੇ ਧੁਰੋਂ ਲਿਖੀ ਹੋਈ ਹੈ ਪੁੱਠੇ ਵਰਨ ਮੋਹਰ ਜਿਸ ਪਾਏ ਜਿਵੇਂ ਮੋਹਰ ਦੇ ਅੱਖਰ ਪੁੱਠੇ ਹਨ ਜਬਹ ਲਗਾਵਣ ਹਾਰ ਲਗਾਵੇ ਜਦੋਂ ਪਾਈ ਉਹ ਮੋਹਰ ਵਾਲੇ ਅੱਖਰਾਂ ਨੂੰ ਲਗਾਉਣ ਵਾਲਾ ਠੱਪਾ ਕਾਗਜ਼ ਤੇ ਲਗਾ ਦਿੰਦਾ ਹੈ ਲਾ ਦਿੰਦਾ ਹੈ ਹੋਏ ਸੂਤੇ ਤਬ ਨਮਰ ਟਿਕਾਵੇ ਉਹ ਸੁੱਧੇ ਹੋ ਜਾਂਦੇ ਸਿੱਧੇ ਤੇ ਬੰਦਾ ਨਜ਼ਰ ਟਿਕਾ ਕੇ ਐਨ ਚੰਗੀ ਤਰ੍ਹਾਂ ਸਾਫ਼ ਸਾਫ਼ ਪੜ੍ਹ ਲੈਂਦਾ ਹੈ ਇਸ ਪ੍ਰਕਾਰ ਕਰਮਨ ਫਲ ਦਾਤਾ ਇਸੇ ਤਰ੍ਹਾਂ ਕਰਮਾਂ ਦਾ ਫਲ ਦੇਣ ਵਾਲਾ ਫਲ ਪ੍ਰਦਾਤਾ ਜੋ ਵਾਹਿਗੁਰੂ ਪਰਮੇਸ਼ਰ ਹੈ ਮਸਤਕ ਪਰ ਲਿਖ ਲੇਖ ਵਿਧਾਤਾ ਉਹਨੇ ਮਸਤਕ ਤੇ ਲੇਖ ਆਪਣੀ ਇੱਛਾ ਨਾਲ ਲਿਖ ਦਿੱਤੇ ਆ ਵਿਧਾਤੇ ਨੇ ਫਲ ਪ੍ਰਦਾਤੇ ਨੇ ਤਬੈ ਕਹਿ ਇਹ ਮਨੁੱਖ ਜੋਏ ਇਹ ਮਨੁੱਖ ਜਿਹੜਾ ਹੈ ਇਹ ਉਹ ਲੇਖਾਂ ਲਿਖਿਆ ਮੁਤਾਬਕ ਹੀ ਜੀਵ ਜਨਮਾਂ ਦੇ ਵਿੱਚ ਆਪਣੇ ਦੁੱਖ ਸੁੱਖ ਭੋਗਦਾ ਅਤੇ ਕਹਿੰਦਾ ਹੈ ਗੁਰੂ ਪੀਰ ਕੇ ਆਗੇ ਹੋਏ ਇਸ ਕਰਕੇ ਉਵੇਂ ਹੀ ਕਰਦਾ ਹੈ ਪਰ ਜਦੋਂ ਉਹ ਪੁੱਠੇ ਲੇਖ ਲਿਖੇ ਹੋਏ ਹੁੰਦੇ ਆ ਨਾ ਜਿਹੋ ਜਿਹੇ ਵੀ ਕਹਿ ਦਿਓ ਲੇਖ ਲਿਖੇ ਆ ਪਰਮੇਸ਼ਰ ਨੇ ਮੋਹਰ ਦੀ ਤਰ੍ਹਾਂ ਮਸਤਕ 'ਤੇ ਉਹ ਪੁੱਠੇ ਹੀ ਹੈ ਪਰ ਜਦੋਂ ਇਹ ਜੀਵ ਦੇਖੋ ਗੁਰੂ ਸਾਹਿਬ ਜੀ ਦੀ ਕਿੱਡੀ ਵੱਡੀ ਦਿਆਲਤਾ ਹੈ ਕਹਿੰਦੇ
ਜਦੋਂ ਉਹ ਮਨੁੱਖ ਆਪਣੇ ਪੁੱਠੇ ਲੇਖ ਮਸਤਕ ਦੇ ਲਿਖੇ ਹੋਏ ਲੈ ਕੇ ਗੁਰੂ ਦੇ ਅਤੇ ਜਾਂ ਕਿਸੇ ਪੂਰੇ ਫਕੀਰ ਦੇ ਪੀਰ ਦੇ ਅੱਗੇ ਆ ਕੇ ਆਪਣਾ ਮਸਤਕ ਲਾਉਂਦਾ ਹੈ, ਮੱਥੇ ਦਾ ਠੱਪਾ ਲਾਉਂਦਾ ਹੈ ਮੋਹਰ ਦੀ ਤਰ੍ਹਾਂ। ਮਸਤਕ ਸ਼ਰਧਾ ਸਹਿਤ ਨਿਭਾਵੇ, ਸ਼ਰਤ ਇਹ ਆ ਵੀ ਸ਼ਰਧਾ ਨਾਲ ਆਪਣਾ ਮਸਤਕ ਨਿਭਾਵੇ, ਭਾਵਨਾ ਨਾਲ ਆਪਣਾ ਮਸਤਕ ਮੱਥਾ ਗੁਰੂ ਦੇ ਚਰਨਾਂ ਵਿੱਚ ਲਾਉਣਾ ਕਰੇ, ਸ਼ਰਧਾ ਭਾਵਨਾ ਵਿਸ਼ਵਾਸ ਦੇ ਨਾਲ। ਸੂਧੇ ਅੱਖਰ ਤਬ ਹੋਏ ਜਾਵੇ, ਫਿਰ ਜਿਹੜੇ ਲੇਖ ਲਿਖੇ ਹੁੰਦੇ ਆ ਨਾ, ਪੁੱਠੇ ਅੱਖਰ ਕੀ ਹੈ ਬੰਦਾ ਕਹਿ ਦਿੰਦਾ, ਪਤਾ ਨਹੀਂ ਕਿਹੜੇ ਪੁੱਠੇ ਲੇਖ ਲਿਖੇ, ਜਿਹੜਾ ਦੁੱਖ ਸੋਚਿਆ ਵੀ ਨਹੀਂ ਸੀ ਉਹ ਵੀ ਆ ਗਿਆ ਕਰਮਾਂ ਵਿੱਚ, ਆਪਾਂ ਕਹਿ ਦਿੰਦੇ ਹਾਂ ਨਾ ਵੀ ਪਤਾ ਨਹੀਂ ਕਿਹੜੇ ਪੁੱਠੇ ਲੇਖ ਲੈ ਪੈ ਗਏ ਤੁਰੋਂ। ਇਹ ਸੁਭਾਵਿਕ ਬੋਲਾਂ ਵਿੱਚ ਭਾਵੇਂ ਗੱਲ ਆਪਣੇ ਆਪਣੇ ਆਪ ਆਉਂਦੀ ਹੈ ਪਰ ਹੈ ਇਹ ਸੱਚੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਜਦੋਂ ਉਹ ਪੁੱਠੇ ਲੇਖਾਂ ਵਾਲਾ ਜੀਵ ਨਾ ਆਪਣਾ ਮੱਥਾ ਸ਼ਰਧਾ ਨਾਲ ਆ ਕੇ ਗੁਰੂ ਦੇ ਚਰਨਾਂ ਵਿੱਚ ਆਪਣਾ ਮਸਤਕ ਲਾ ਦਿੰਦਾ ਨਾ, ਮਸਤਕ ਰੂਪ ਮੋਹਰ ਨੂੰ ਲਾ ਦਿੰਦਾ, ਤਾਂ ਉਹਦੇ ਪੁੱਠੇ ਅੱਖਰ ਜਿਹੜੇ ਉਹ ਸਿੱਧੇ ਹੋ ਜਾਂਦੇ ਆ, ਉਹ ਦੁੱਖ ਜਿਹੜੇ ਸੁੱਖ ਵਿੱਚ ਬਦਲ ਜਾਂਦੇ ਆ, ਕਸ਼ਟ ਜਿਹੜੇ ਆ ਉਹ ਸੁੱਖਾਂ ਵਿੱਚ ਬਦਲ ਜਾਂਦੇ ਹਨ, ਸਾਰੇ ਦੁੱਖ ਤਕਲੀਫਾਂ ਜਿਹੜੀਆਂ ਹਨ ਉਹ ਸੁੱਖ ਔਰ ਸ਼ਾਂਤੀ ਵਿੱਚ ਬਦਲ ਜਾਂਦੀਆਂ ਹਨ। ਐਸੀ ਕਿਰਪਾ ਵਾਹਿਗੁਰੂ ਪਰਮੇਸ਼ਰ ਦੀ ਗੁਰੂ ਸਾਹਿਬ ਦੁਆਰਾ ਹੋ ਜਾਂਦੀ ਹੈ। ਤਿਸ ਕੋ ਫਲ ਸੁਖ ਭੋਗਨ ਕਰੇ, ਫਿਰ ਜੀਵ ਉਹ ਜਦੋਂ ਲੇਖ ਸਿੱਧੇ ਹੋ ਗਏ ਤਾਂ ਦੁੱਖਾਂ ਦੀ ਥਾਂ ਫਿਰ ਉਹਦਾ ਫਲ ਸੁਖ ਰੂਪ ਦੇ ਵਿੱਚ ਭੋਗਦਾ ਹੈ। ਇਸ ਪ੍ਰਕਾਰ ਜੇ ਕਾਰਜ ਸਵਰ, ਇਸ ਤਰ੍ਹਾਂ ਉਹਦੇ ਸਾਰੇ ਕਾਰਜ ਸਵਾਰ ਦਿੰਦਾ ਗੁਰੂ ਜਿਹੜਾ ਹੈ। ਜੇ ਮਸਤਕ ਕੋ ਟੇਕੈ ਨਾਹੀਂ, ਜਿਹੜਾ ਕੋਈ ਆ ਕੇ ਗੁਰੂ ਦੇ ਚਰਨਾਂ ਵਿੱਚ ਸ਼ਰਧਾ ਭਾਵਨਾ ਨਾਲ ਮੱਥਾ ਨਹੀਂ ਟੇਕਦਾ, ਕਈ ਐਸੇ ਹੰਕਾਰੀ ਹੁੰਦੇ ਗੁਰੂ ਸਾਹਿਬ ਨੂੰ ਸਤਿਕਾਰ ਨਾਲ ਨਮਸਕਾਰ ਵੀ ਨਹੀਂ ਕਰਦੇ। ਭਾਵਨਾ ਵਾਲੇ ਗੁਰਸਿੱਖ ਭਾਈ ਆਪਣਾ ਮਸਤਕ ਚੰਗੀ ਤਰ੍ਹਾਂ ਸਤਿਗੁਰੂ ਜੀ ਦੇ ਚਰਨਾਂ ਵਿੱਚ ਲਾਉਂਦੇ ਹੈ। ਇਸ ਕਰਕੇ ਜੇ ਕੋਈ ਸ਼ਰਧਾ ਭਾਵਨਾ ਦੇ ਨਾਲ ਗੁਰੂ ਦੇ ਚਰਨਾਂ ਵਿੱਚ ਆ ਕੇ ਮੱਥਾ ਟੇਕ ਦਿੰਦਾ ਹੈ ਇੱਕ ਵਾਰੀ, ਜੇ ਮਸਤਕ ਕੋ ਟੇਕਾ ਨਹੀਂ, ਤੇ ਫਿਰ ਉਹਦੇ ਉੱਤੇ ਕੀ ਕਿਰਪਾ ਹੁੰਦੀ ਹੈ, ਉਹਦੇ ਸਾਰੇ ਫਲ ਉਹਨੂੰ ਸਾਰੀਆਂ ਬਖਸ਼ਿਸ਼ਾਂ ਸਾਰੀਆਂ ਰਹਿਮਤਾਂ ਨੂੰ ਗੁਰੂ ਦੇ ਦਰ ਤੋਂ ਪ੍ਰਾਪਤ ਹੋ ਜਾਂਦੀਆਂ ਹਨ। ਇਸ ਪ੍ਰਕਾਰ ਜੇ ਕਾਜ ਸਵਰ, ਇਸ ਤਰ੍ਹਾਂ ਜਿਹੜਾ ਸ਼ਰਧਾ ਭਾਵਨਾ ਨਾਲ ਮੱਥਾ ਟੇਕਦਾ ਉਹ ਫਿਰ ਦੁੱਖ ਉਹਦੇ ਸੁੱਖ ਵਿੱਚ ਬਦਲ ਜਾਂਦੇ, ਸੁੱਖ ਭੋਗਦਾ ਹੈ, ਸੁੱਖਾਂ ਨੂੰ ਪ੍ਰਾਪਤ ਕਰਦਾ ਹੈ, ਅਤੇ ਉਹਦੇ ਸਾਰੇ ਕਾਰਜ ਗੁਰੂ ਸਵਾਰ ਦਿੰਦਾ ਪੂਰੇ ਕਰ ਦਿੰਦਾ। ਸੀਸ ਨਵਾਇਆ ਗਿਰ ਪੜੈ ਸਭ ਪਾਪਨ ਕੀ ਪੋਟ, ਤਾਤ ਸੀਸ ਨਵਾਈਆ ਲੱਗਣ ਜਮ ਕੀ ਪੋਟ ਚੋਟ। ਭਾਈ ਮਨੀ ਸਿੰਘ ਜੀ ਕਹਿੰਦੇ ਆ ਗੁਰੂ ਦੇ ਚਰਨਾਂ 'ਚ ਸਿਰ ਨਵਾਉਣ ਨਾਲ ਜਿਹੜੀ ਪਾਪਾਂ ਦੀ ਪੰਡਾਂ ਦੀਆਂ ਪੰਡਾਂ ਸਿਰ 'ਤੇ ਲੱਦੀਆਂ ਹੋਈਆਂ ਨਾ, ਪਾਪ ਦਾ ਫਲ ਦੁੱਖ ਹੈ, ਉਹ ਸਾਰੀਆਂ ਪਾਪਾਂ ਦੀਆਂ ਪੰਡਾਂ ਪਾਪਾਂ ਦਾ ਭਾਰ ਡਿੱਗ ਕੇ ਥੱਲੇ ਲਹਿ ਜਾਂਦਾ ਗੁਰੂ ਦੇ ਚਰਨਾਂ ਵਿੱਚ, ਬੰਦਾ ਸੁਰਖਰੂ ਸੌਖਾ ਹੋ ਕੇ ਜਾਂਦਾ, ਸੁਖਾਂ ਦੀ ਦਾਤ ਪ੍ਰਾਪਤ ਕਰਦਾ ਹੈ। ਜੇ ਮਸਤਕ ਕੋ ਟੇਕਾ ਨਹੀਂ, ਜਿਹੜਾ ਮਸਤਕ ਮੱਥਾ ਨਹੀਂ ਟੇਕਦਾ ਹੈ ਮਾੜੇ ਕਰਮਾਂ ਵਾਲਾ, ਪੁੱਠੇ ਕਰਮ ਰਹਿ ਬਿਦ ਤਾਹੀ, ਉਹਦੇ ਹਰ ਤਰ੍ਹਾਂ ਕਰਕੇ ਪੁੱਠੇ ਲੇਖ ਰਹਿੰਦੇ, ਉਹਨੂੰ ਫਿਰ ਦੁਖੀ ਭੋਗਣੇ ਪੈਂਦੇ ਆ। ਗੁਰਮੈ ਸਿੱਖ ਭਾਵਨਾ ਧਰੈ, ਜਿਹੜਾ ਸਿੱਖ ਗੁਰੂ ਵਿੱਚ ਸ਼ਰਧਾ ਭਰੋਸਾ ਰੱਖਦਾ ਹੈ, ਸੁੱਤ ਬਿਤਾਦ ਸੁਖ ਪਾਵਨ ਕਰੈ, ਪੁੱਤਰਾਂ ਦੀਆਂ ਦਾਤਾਂ ਵਾਲਿਆਂ ਨੂੰ ਪੁੱਤਰ, ਧਨ ਵਾਲਿਆਂ ਨੂੰ ਧਨ ਅਤੇ ਹੋਰ ਸਾਰੇ ਸੁਖ ਪ੍ਰਾਪਤ ਹੋ ਜਾਂਦੇ ਆ। ਕਾਜੀ ਸੁਣ ਮਨ ਭਇਓ ਆਨੰਦ, ਕਾਜੀ ਇਹ ਯਥਾਰਥ ਉੱਤਰ ਸੁਣ ਕੇ ਬੜਾ ਪ੍ਰਸੰਨ ਹੋਇਆ ਮਨ ਵਿੱਚ, ਖੰਡਾ ਭਇਓ ਹੱਥ ਦੁਆ ਬੰਨ, ਖੜਾ ਹੋ ਕੇ ਦੋਨੋਂ ਹੱਥ ਜੋੜ ਲਏ ਮਹਾਰਾਜ ਦੇ ਚਰਨਾਂ ਵਿੱਚ, ਚੁੱਕ ਚੁੱਕ ਕਰੈ ਸਲਾਮ ਅਗਾਰੀ। ਮੁਸਲਮਾਨ ਧਰਮ ਦੇ ਵਿੱਚ ਸਾਧ ਸੰਗਤ ਜੀ, ਇਹ ਖੁਦਾ ਤੋਂ ਬਿਨਾਂ ਕਿਸੇ ਹੋਰ ਅੱਗੇ ਆਪਣਾ ਮਸਤਕ ਨਹੀਂ ਟੇਕਦੇ, ਮੱਥਾ ਨਹੀਂ ਟੇਕਦੇ। ਇਹ ਬਹੁਤ ਚੰਗੀ ਇਹਨਾਂ ਦੀ ਇੱਕ ਖਾਸ ਗੁਣ ਸਿਫਤ ਹੈ, ਭਾਵੇਂ ਵੱਡੇ ਤੋਂ ਵੱਡਾ ਵੀ ਇਹਨਾਂ ਦੇ ਮਦੀਨੇ ਦੇ ਵਿੱਚ ਜੇ ਕੋਈ ਨਾ ਮੁਹੰਮਦ ਸਾਹਿਬ ਦੀ ਕਬਰ ਨੂੰ ਜਾ ਕੇ ਮੱਥਾ ਟੇਕਣ ਲੱਗੇ ਉੱਥੇ ਰੋਕ ਦਿੰਦੇ ਹੈ ਕਿ ਮੁਹੰਮਦ ਸਾਹਿਬ ਸਾਡੇ ਪੈਗੰਬਰ ਹੋਏ ਆ ਪਰ ਉਹ ਖੁਦਾ ਨਹੀਂ ਸਨ,
ਉਹਨਾਂ ਦੀ ਕਬਰ 'ਤੇ ਮੱਥਾ ਨਹੀਂ ਟੇਕਣਾ, ਸਲਾਮ ਕਰ ਸਕਦੇ ਹੋ। ਸਲਾਮ ਕਰਨੀ ਭਾਵ ਐਂ ਹੱਥ ਦੇ ਨਾਲ ਸਤਿਕਾਰ ਵਜੋਂ, ਸਿਰ ਨਹੀਂ ਚੁਕਾਉਣਾ। ਕਾਜੀ ਸਲਾਰਦੀਨ ਨੇ ਝੁੱਕ ਝੁੱਕ ਕੇ ਮਹਾਰਾਜ ਜੀ ਨੂੰ ਸਲਾਮਾਂ ਕੀਤੀਆਂ, ਆਪਣੇ ਧਰਮ ਨੂੰ ਵੀ ਪ੍ਰਪੱਕ ਰੱਖਿਆ, ਭਾਵ ਸਤਿਗੁਰੂ ਜੀ ਦਾ ਸ਼ੁਕਰਾਨਾ ਕੀਤਾ ਬਾਰ ਬਾਰ। ਗੁਰ ਤਾਰੀਫ ਬੁਲੰਦ ਉਚਾਰੀ, ਸਤਿਗੁਰੂ ਜੀ ਦੀ ਬਹੁਤ ਮਹਿਮਾ ਉਚਾਰਨ ਕੀਤੀ, ਆਪਣੇ ਮੁਖਾਰ ਬਿੰਦ ਤੋਂ ਜਸ ਗਾਇਆ, ਕੀਰਤੀ ਗਾਈ। ਪ੍ਰਭ ਜੀ ਸੰਸੇ ਭਇਓ ਬਿਨਾਸ਼, ਹੇ ਪ੍ਰਭੂ ਜੀ ਮੇਰਾ ਸਾਰਾ ਸੰਸਾ ਮਨ ਵਿੱਚੋਂ ਸ਼ੰਕਾ ਮਿਟ ਗਿਆ ਹੈ। ਵਾਹ ਵਾਹ ਵੱਡ ਬੁੱਧ ਪ੍ਰਕਾਸ਼, ਧਾਨੋ ਧਾਨੋ ਸੱਚੇ ਪਾਤਸ਼ਾਹ, ਵਾਹ ਵਾਹ। ਜਦੋਂ ਬੰਦਾ ਐਨ ਵਜਤ ਵਿੱਚ ਆਉਂਦਾ ਫਿਰ ਵਾਹ ਵਾਹ ਕਰਦਾ, ਵਾਹ ਵਾਹ ਦਾ ਅਰਥ ਹੈ ਧੰਨ ਹੈ, ਧੰਨ ਹੈ ਇਹ ਸੱਚੇ ਪਾਤਸ਼ਾਹ, ਐਡਾ ਵੱਡਾ ਮੇਰੀ ਬੁੱਧੀ ਦੇ ਵਿੱਚ ਪ੍ਰਕਾਸ਼ ਪੈਦਾ ਕਰ ਦਿੱਤਾ, ਗਿਆਨ ਪੈਦਾ ਕਰ ਦਿੱਤਾ, ਸਾਰੀ ਸ਼ੰਕਾ ਹੀ ਮੇਟ ਦਿੱਤੀ ਤੁਸੀਂ, ਮੇਰੀ ਆਤਮਾ ਜਗਾ ਦਿੱਤੀ ਸੱਚੇ ਪਾਤਸ਼ਾਹ, ਮੇਰੀ ਬੁੱਧੀ ਵਿੱਚ ਕਿਰਪਾ ਕਰੋ। ਜਿਹੜਾ ਸਭ ਤੋਂ ਵੱਡਾ ਪ੍ਰਕਾਸ਼ ਵਾਹਿਗੁਰੂ ਦਾ ਮਿਲਾਪ ਬ੍ਰਹਮ ਗਿਆਨ ਹੈ, ਉਹ ਵੀ ਮੇਰੀ ਬੁੱਧੀ ਵਿੱਚ ਉਸ ਦਾ ਵੀ ਪ੍ਰਕਾਸ਼ ਕਰ ਦਿਓ। ਗਿਆਨ ਅੰਜਨ ਗੁਰਦੀਆ, ਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਮੈਂ ਵੀ ਮੱਥਾ ਟੇਕਦਾ, ਮੇਰਾ ਇੱਕੋ ਹੀ ਮਨੋਰਥ ਹੈ, ਮਹਾਰਾ ਮੈਨੂੰ ਬ੍ਰਹਮ ਗਿਆਨ ਦੀ ਦਾਤ ਬਖਸ਼ਿਸ਼ ਕਰ ਦਿਓ, ਮਹਾਰਾਜ ਮਾਰਫਤ ਦੀ ਅਵਸਥਾ ਬਖਸ਼ ਦਿਓ ਸੱਚੇ ਪਾਤਸ਼ਾਹ, ਮੇਰੇ ਤੇ ਵੀ ਐਸੀ ਕਿਰਪਾ ਕਰੋ। ਇਹ ਵੀ ਭਾਵ ਉਹਨੇ ਲਿਆ ਹੈ, ਜੋ ਪਈ ਹੱਥ ਸੰਸੈ ਸੋ ਤਸੱਲੀ ਹੋਣ। ਸਾਧ ਸੰਗਤ ਜੀ, ਉਸ ਵਕਤ ਜਿਵੇਂ ਸਲਾਰਦੀਨ ਕਾਜੀ ਨੇ ਕਿਹਾ, ਐਨ ਖੁਦਾਏ ਅਵਲ ਗੁਰ ਆਮ ਦਹ, ਕਹਿੰਦਾ ਹੇ ਗੁਰੂ ਮਹਾਰਾਜ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ, ਤੁਹਾਡੇ ਐਨ ਘਰ ਦੇ ਵਿੱਚ, ਭਾਵ ਜਿਹੜਾ ਤੁਹਾਡਾ ਐਨ ਘਰ ਹੈ ਨਾ, ਇਹ ਖੁਦਾ ਦਾ ਦਰ ਹੈ, ਖੁਦਾ ਦਾ ਜਿਹੜਾ ਦਰ ਹੈ ਸੱਚੇ ਪਾਤਸ਼ਾਹ, ਇਸ ਦਰ ਦੇ ਵਿੱਚ ਅਵਲ ਨਾਮ ਹੈ ਪਹਿਲਾਂ ਆਉਣ ਦੇ ਨਾਲ ਕੀ ਠੀਕ ਹੁੰਦਾ ਹੈ, ਸੱਚੇ ਪਾਤਸ਼ਾਹ ਮਾੜੇ ਕਰਮ ਜਿਹੜੇ ਉਹ ਠੀਕ ਹੋ ਜਾਂਦੇ ਹੈ, ਐਨ ਨਾਮ ਠੀਕ ਦਾ ਹੈ, ਅਵਲ ਨਾਮ ਪਹਿਲਾਂ ਦਾ ਹੈ। ਜਿਹੜਾ ਬੰਦਾ ਪਹਿਲਾਂ ਚੱਲ ਕੇ ਤੁਹਾਡੇ ਦਰ ਦੇ ਉੱਤੇ ਆਮਦ ਆ ਜਾਂਦਾ ਹੈ ਗੁਰੂ ਸਾਹਿਬ, ਉਹਦੇ ਸਾਰੇ ਦੁੱਖ ਠੀਕ ਹੋ ਜਾਂਦੇ ਹਨ, ਐਸੀ ਕਿਰਪਾ ਤੁਹਾਡੇ ਦਰ ਤੋਂ ਪ੍ਰਾਪਤ ਹੁੰਦੀ ਹੈ। ਕਦਮ ਮਿਸਰਤ ਬੰਦਾ ਹੈ ਜਹਾਨ ਪਾਰ ਕਰਦ ਮੈਂ, ਹੇ ਸੱਚੇ ਪਾਤਸ਼ਾਹ ਜਿਹੜੇ ਤੁਹਾਡੇ ਚਰਨਾਂ ਨੂੰ ਆ ਕੇ, ਕਦਮ ਨਾਮ ਚਰਨਾਂ ਦਾ ਹੈ, ਤੁਹਾਡੇ ਚਰਨਾਂ ਵਿੱਚ ਆ ਕੇ ਜਿਹੜਾ ਬੰਦਾ ਨਾਮ ਨਮਸਕਾਰ ਕਰਦਾ ਹੈ, ਮੱਥਾ ਟੇਕਦਾ ਹੈ, ਉਸ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਤੁਸੀਂ ਮਿਸਰਤ ਨਾਮ ਸਾਰੀਆਂ ਖੁਸ਼ੀਆਂ, ਇਹ ਮੁਸਰਤ ਸ਼ਬਦ ਤੋਂ ਮਿਸਰਤ ਇੱਥੇ ਬਣ ਗਿਆ, ਮੁਸਰਤ ਸ਼ਬਦ ਹੈ, ਮੁਸਰਤ ਦਾ ਭਾਵ ਇਹ ਹੈ ਸਾਰੀਆਂ ਵਡਿਆਈਆਂ ਤੁਹਾਡੇ ਦਰ ਤੋਂ ਉਹਨੂੰ ਪ੍ਰਾਪਤ ਹੋ ਜਾਂਦੀਆਂ, ਔਰ ਜਹਾਨ ਪਾਰ ਕਰਦ ਮੈਂ, ਉਹ ਸੰਸਾਰ ਭੌਡਲ ਤੋਂ ਵੀ ਉਹਨੂੰ ਤੁਸੀਂ ਸੰਸਾਰ ਭੌਡਲ ਦੇ ਗੇੜੇ ਤੋਂ ਵੀ ਮਹਾਰਾਜ ਉਹਨੂੰ ਪਾਰ ਕਰ ਦਿੰਦੇ ਹੋ। ਐਸਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੁਹਾਡਾ ਗੁਰੂ ਦਾ ਦਰ ਹੈ, ਇਹ ਉਹਨੇ ਆਪਣੇ ਸ਼ਬਦਾਂ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਮਹਿਮਾ ਕਥਨ ਕੀਤੀ ਹੈ। ਜੋ ਪਈ ਹੱਥ ਸੰਸੈ ਤੋਂ ਸੋ ਤਸੱਲੀ ਹੋਣ, ਸਾਰਾ ਸੰਸਾ ਮਿਟ ਗਿਆ, ਐਨ ਤਸੱਲੀ ਹੋ ਗਈ ਚੰਗੀ ਤਰ੍ਹਾਂ, ਐਨ ਪੂਰੀ ਸ਼ੰਕਾ ਮਿਟਣ ਕਰਕੇ ਸਾਰਾ ਸ਼ੰਕਾ ਨਿਵਿਰਤ ਹੋ ਗਿਆ ਹੈ, ਤਸੱਲੀ ਹੋ ਗਈ ਹੈ, ਭਾਵ ਐਨ ਤ੍ਰਿਪਤੀ ਆ ਗਈ ਮਨ ਵਿੱਚ। ਅਸ ਉੱਤਰ ਦੇ ਸਕ ਹੈ ਕੌਣ, ਮਹਾਰਾਜ ਐਸਾ ਉੱਤਰ ਕੌਣ ਦੇ ਸਕਦਾ ਸੀ, ਆਪ ਤੋਂ ਬਿਨਾਂ ਕੋਈ ਦੇ ਨਹੀਂ ਸਕਦਾ, ਕਿਉਂਕਿ ਇਹ ਉੱਤਰ ਹੈ ਵੀ ਬੜਾ ਕਠਿਨ ਹੈ, ਵੀ ਜੇ ਤਾਂ ਗੁਰੂ ਨੂੰ ਮੱਥਾ ਨਹੀਂ ਟੇਕਦਾ ਫਿਰ ਗੁਰੂ ਦਾ ਅਦਬ ਨਹੀਂ ਕਰਦਾ, ਜੇ ਗੁਰੂ ਮੱਥਾ ਟੇਕਣ ਤੋਂ ਬਾਅਦ ਲੇਖ ਬਦਲ ਦਿੰਦਾ ਤਾਂ ਫਿਰ ਰੱਬ ਦਾ ਸ਼ਰੀਕ ਗੁਰੂ ਬਣ ਗਿਆ, ਰੱਬ ਦੇ ਕਿੱਤੇ ਵਿੱਚ ਫਰਕ ਪਾ ਦਿੱਤਾ, ਗੁਰੂ ਰੱਬ ਦਾ ਸ਼ਰੀਕ ਕਦੇ ਹੋ ਨਹੀਂ ਸਕਦਾ। ਇਸ ਕਰਕੇ ਬੜਾ ਉਲਝਣ ਭਰਿਆ ਸਵਾਲ ਸੀ ਸਾਧ ਸੰਗਤ ਜੀ, ਜਿਹਦਾ ਬੜੇ ਸੁਖੈਣ ਤਰੀਕੇ ਨਾਲ ਸੱਚੇ ਪਾਤਸ਼ਾਹ ਜੀ ਨੇ ਉੱਤਰ ਦਿੱਤਾ ਕਿ ਇਹ ਸਲਾਰਦੀਨ, ਅਸੀਂ ਰੱਬ ਦੇ ਖੁਦਾ ਦੇ ਸ਼ਰੀਕ ਵੀ ਨਹੀਂ,
ਤੇ ਅਸੀਂ ਅਗਲੇ ਦੀ ਕੀਤੀ ਹੋਈ ਨਮਸਕਾਰ ਦਾ ਫਲ ਵੀ ਪੂਰਾ ਦਿੰਦੇ ਹਾਂ ਕਿ ਉਹਦੀ ਕੀਤੀ ਨਮਸਕਾਰ ਦਾ ਮੱਥਾ ਟੇਕੇ ਦਾ ਉਹਨੂੰ ਫਲ ਹੀ ਨਾ ਮਿਲੇ ਤਾਂ ਫਿਰ ਇੱਥੇ ਆਉਣ ਦਾ ਲਾਭ ਕੀ ਹੋਇਆ ਪ੍ਰਯੋਜਨ ਕੀ ਹੋਇਆ ਫਿਰ ਨਮਸਕਾਰ ਕੀਤੀ ਦਾ ਫਲ ਵੀ ਦੇ ਦਿੱਤਾ ਅਤੇ ਖੁਦਾ ਦੇ ਲਿਖੇ ਹੋਏ ਲੇਖਾਂ ਨੂੰ ਵੀ ਨਹੀਂ ਬਦਲਿਆ ਪੁੱਠੇ ਤੋਂ ਸਿੱਧੇ ਕਰ ਦਿੱਤੇ ਸਰੀਕਾਪੁਣਾ ਵੀ ਨਹੀਂ ਕੀਤਾ ਇਸ ਕਰਕੇ ਬੜਾ ਉਲਝਣ ਭਰਿਆ ਸਵਾਲ ਸੀ ਜਿਹੜਾ ਕਾਜੀ ਨੇ ਕੀਤਾ ਸੀ ਪਰ ਮਹਾਰਾਜ ਐਸਾ ਉੱਤਰ ਹੋਰ ਕੋਈ ਆਪ ਜੀ ਤੋਂ ਬਿਨਾਂ ਸੁਖੈਨ ਢੰਗ ਨਾਲ ਦੇ ਨਹੀਂ ਸਕਦਾ ਸੀ ਤੁਮ ਬਿਨ ਸੁਮਤ ਧਰਹਿ ਕੋ ਐਸੇ ਐਸਾ ਸੁਮਤੀ ਦਾ ਖਜ਼ਾਨਾ ਆਪ ਜੀ ਤੋਂ ਬਿਨਾਂ ਹੋਰ ਕੌਣ ਧਾਰਨ ਕਰ ਸਕਦਾ ਹੈ ਗਿਆਨੀ ਜੀਵਾ ਸਿੰਘ ਜੀ ਕਹਿ ਰਹੇ ਸਨ ਕਿ ਵਿਦਵਾਨਾਂ ਨੇ ਲਿਖਿਆ ਜਦੋਂ ਸਾਰੀ ਦੁਨੀਆ ਦੀ ਇੱਕ ਸਿਆਣਪ ਪਰਮੇਸ਼ੁਰ ਨੇ ਇੱਕ ਥਾਂ 'ਤੇ ਇਕੱਠੀ ਕਰਨੀ ਸੀ ਨਾ ਉਦੋਂ ਉਹਨੇ ਫਿਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਰੂਪ ਵਿੱਚ ਸੰਸਾਰ 'ਤੇ ਅਵਤਾਰ ਧਾਰਿਆ ਸੀ ਇਸ ਕਰਕੇ ਮਹਾਰਾਜ ਆਪ ਹੀ ਸਾਰੇ ਗਿਆਨਾਂ ਦਾ ਖਜ਼ਾਨਾ ਹੋ ਆਪ ਦਿਖਾਏ ਕਹਿਓ ਸ਼ੁਭ ਜੈਸੇ ਜਿਵੇਂ ਆਪ ਜੀ ਨੇ ਐਨ ਚੰਗੀ ਤਰ੍ਹਾਂ ਗਿਆਨ ਦਾ ਸ਼ੀਸ਼ਾ ਦਿਖਾ ਕੇ ਮੇਰੀ ਸੁਮਤੀ ਦਾ ਭਰਮ ਦੂਰ ਕਰ ਦਿੱਤਾ ਹੈ ਨਿਰਣਾ ਕਰ ਦਿੱਤਾ ਹੈ ਪ੍ਰਤੱਖ ਹੁਣ ਸਾਦਰ ਬੈਠਾਏ ਉਹ ਕਾਜੀ ਉਹ ਸਤਿਗੁਰੂ ਜੀ ਦੀ ਮਹਿਮਾ ਕੀਤੀ ਮਹਾਰਾਜ ਨੇ ਬੜੇ ਸਨਮਾਨ ਨਾਲ ਆਪਣੇ ਕੋਲੇ ਬਿਠਾਇਆ ਕਾਜੀ ਸਲਾਰਦੀਨ ਨੂੰ ਸੁਣ ਉੱਤਰ ਜੋ ਅਤਿਸ਼ੈ ਰਾਜੀ ਜੋ ਅਤਿਅੰਤ ਪ੍ਰਸੰਨ ਹੋਇਆ ਹੈ ਸਤਿਗੁਰੂ ਜੀ ਤੋਂ ਉੱਤਰ ਲੈ ਕੇ ਅਪਰ ਸੰਵਾਦ ਕਰਿਓ ਸੁਖ ਪਾਏ ਹੋਰ ਵੀ ਬਚਨ ਬਲਾਸ ਸਤਿਗੁਰੂ ਜੀ ਨਾਲ ਕਰਕੇ ਬਹੁਤਾ ਆਨੰਦ ਪ੍ਰਾਪਤ ਕੀਤਾ ਹੈ ਸ਼ਾਂਤੀ ਪ੍ਰਾਪਤ ਕੀਤੀ ਹੈ ਦਰਸ਼ਨ ਦੇ ਸੰਗਤ ਸਮੁਦਾਇ ਸਾਰੀਆਂ ਸੰਗਤਾਂ ਨੂੰ ਕਲਗੀਧਰ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਦਰਸ਼ਨ ਦੇ ਰਹੇ ਹਨ ਪੂਰਨ ਕੀਨ ਕਾਮਨਾ ਮਨ ਕੀ ਮਨ ਦੀਆਂ ਸਾਰੀਆਂ ਕਾਮਨਾ ਸੰਗਤ ਦੀਆਂ ਪੂਰੀਆਂ ਕਰ ਰਹੇ ਹੈ ਸੱਚੇ ਪਾਤਸ਼ਾਹ ਅੱਜ ਵੀ ਪੂਰੀਆਂ ਕਰ ਰਹੇ ਹਨ ਸੁੱਤ ਬਿੱਤ ਸੁੱਖ ਕੀ ਲਾਲਸ ਤਿੰਨ ਕੀ ਜਿਨ੍ਹਾਂ ਦੇ ਮਨ ਵਿੱਚ ਸੁੱਤ ਦੀ ਧਨ ਦੀ ਸੁੱਖਾਂ ਦੀ ਲਾਲਸਾ ਹੈ ਸਭ ਦੀ ਪੂਰੀ ਕਰ ਰਹੇ ਹੈ ਸਭ ਨੂੰ ਦਾਤਾਂ ਦੇ ਰਹੇ ਹਨ ਬਹੁਰੋ ਉੱਠੇ ਚੱਲੇ ਸ਼ੁਭ ਮੰਦਰ ਫਿਰ ਸਤਿਗੁਰੂ ਜੀ ਦੀਵਾਨ ਦੀ ਸਮਾਪਤੀ ਹੋਈ ਹੈ ਗੁਰੂ ਕੇ ਮਹਿਲਾਂ ਨੂੰ ਉੱਠ ਕੇ ਦੀਵਾਨ ਵਿੱਚੋਂ ਚੱਲੇ ਹਨ ਦਰਸ਼ਨ ਦੇ ਕੇ ਜਹੇ ਇਕਾਂਤ ਬੈਠਣ ਥਲ ਸੁੰਦਰ ਜਿੱਥੇ ਬੜਾ ਸੁੰਦਰ ਥਾਂ ਸਤਿਗੁਰੂ ਜੀ ਦੇ ਇਕਾਂਤ ਬੈਠਣ ਲਈ ਬੜਾ ਸੁੰਦਰ ਨਿਵਾਸ ਬਣਾਇਆ ਹੈ ਉੱਥੇ ਇਕਾਂਤ ਵਿੱਚ ਸੱਜ ਗਏ ਸੱਚੇ ਪਾਤਸ਼ਾਹ ਜਾ ਕੇ ਸਕਲ ਖਾਲਸਾ ਬੰਧਨ ਕਰ ਕਰ ਸਾਰਾ ਖਾਲਸਾ ਵੀ ਨਮਸਕਾਰਾਂ ਕਰ ਕਰਕੇ ਗੁਰੂ ਕੇ ਮਹਿਲਾਂ ਵਿੱਚੋਂ ਪ੍ਰਭ ਦਰਸ਼ਨ ਤੇ ਮੁੱਦ ਬਹੁ ਧਰ ਧਰ ਸਤਿਗੁਰੂ ਜੀ ਦੇ ਦਰਸ਼ਨ ਬਹੁਤੇ ਕਰਕੇ ਬਹੁਤਾ ਆਨੰਦ ਪ੍ਰਾਪਤ ਕਰ ਰਹੇ ਹਨ ਧਾਰਨ ਕਰ ਰਹੇ ਹਨ ਨਿਜ ਨਿਜ ਥਾਨ ਪਹੁੰਚਦੇ ਭਏ ਫਿਰ ਆਪੋ ਆਪਣੇ ਟਿਕਾਣਿਆਂ ਤੇ ਆਰਾਮ ਕਰਨ ਲਈ ਖਾਲਸਾ ਵੀ ਚਲੇ ਗਿਆ ਗਰਤ ਸੁਜਸ ਗੁਰ ਸੁੱਖ ਬਹੁ ਲਏ ਸਤਿਗੁਰੂ ਜੀ ਦਾ ਸਾਰੇ ਮਹਿਮਾ ਭਰਿਆ ਜਸ ਕਰਦੇ ਆ ਤੇ ਬੜਾ ਸੁੱਖ ਲੈ ਰਹੇ ਹੈ ਖਾਨ ਪਾਨ ਕਰ ਕਰ ਮਨ ਭਾਏ ਸਾਰੇ ਮਨ ਭਾਉਂਦਾ ਲੰਗਰ ਦੇ ਵਿੱਚੋਂ ਐਨ 36 ਪ੍ਰਕਾਰ ਦੇ ਪਦਾਰਥ ਛਕਦੇ ਹੈ ਐਨ ਤ੍ਰਿਪਤ ਹੋ ਰਹੇ ਹਨ ਐਸੇ ਗੁਰੂ ਕੇ ਲੰਗਰ ਚੱਲ ਰਹੇ ਹੈ ਰੁਚਰ ਪ੍ਰਿਅੰਕ ਪ੍ਰਭੂ ਸੁਪਤਾਏ ਉਧਰ ਸਤਿਗੁਰੂ ਜੀ ਨੇ ਵੀ ਲੋੜ ਅਨੁਸਾਰ ਪ੍ਰਸ਼ਾਦਾ ਛਕਿਆ ਔਰ ਸੱਚੇ ਪਾਤਸ਼ਾਹ ਜੀ ਨੇ ਸ਼ਾਮ ਦੇ ਸਮੇਂ ਬੜੇ ਸੁੰਦਰ ਪਲੰਗ ਦੇ ਉੱਤੇ ਆਰਾਮ ਕੀਤਾ ਸੇਜਾ ਦੇ ਉੱਤੇ ਜਾਮ ਜਾਮਨੀ ਜਾਗਨ ਧਰੇ ਜਦੋਂ ਸਵਾ ਪਹਿਰ ਰਾਤ ਰਹਿ ਗਈ ਸੱਚੇ ਪਾਤਸ਼ਾਹ ਜੀ ਆਪਣੀ ਨਿੰਦਰਾ ਨੂੰ ਤਿਆਗ ਕੇ ਪਲੰਗ ਤੋਂ ਉੱਠੇ ਐ ਸੋਚ ਇਸ਼ਨਾਨ ਸਕਲ ਵਿਦ ਕਰੇ ਉਹ ਸਤਿਗੁਰੂ ਜੀ ਨੇ ਸੋਚਾਚਾਰ ਸਰੀਰ ਦੀ ਕਿਰਿਆ ਕਰਕੇ ਫਿਰ ਇਸ਼ਨਾਨ ਕੀਤਾ ਫਿਰ ਨਿਤਨੇਮ ਕੀਤਾ ਅਗਲੇ ਦਿਨ ਸੰਗਤਾਂ ਨੂੰ ਫਿਰ ਦਰਸ਼ਨ ਬਖਸ਼ਿਸ਼ ਕਰਕੇ ਉਪਦੇਸ਼ ਦੇਣਗੇ ਉਹ ਸਾਰੀ ਕਥਾ ਅਗਲੇ ਕੱਲ੍ਹ ਦੇ ਦੀਵਾਨ ਵਿੱਚ ਹੋਲੇ ਮਹੱਲੇ ਦੇ ਸਮਾਗਮਾਂ ਦੇ ਵਿੱਚ ਵਿਚਾਰੀ ਜਾਵੇਗੀ ਸਤਿਸੰਗ ਜੀ ਆਪ ਸਾਰੀਆਂ ਸੰਗਤਾਂ ਨੂੰ ਹੋਲੇ ਮਹੱਲੇ ਦੇ ਜੋੜ ਮੇਲੇ ਦੀ ਲੱਖ ਲੱਖ ਵਧਾਈ ਹੋਵੇ ਜਿੰਨੀਆਂ ਸੰਗਤਾਂ ਆਈਆਂ ਆਪ ਸਾਰੀਆਂ ਸੰਗਤਾਂ ਦਾ ਰੋਮ ਰੋਮ ਕਰਕੇ ਬਹੁਤ ਬਹੁਤ ਧੰਨਵਾਦ ਹੈ ਸੰਗਤ ਦੇ ਦੀਵਾਨ ਵਿੱਚ ਸਤਿਕਾਰਯੋਗ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਉਹ ਉਚੇਚੇ ਤੌਰ 'ਤੇ ਪਹੁੰਚੇ ਆ ਉਹਨਾਂ ਨੇ ਤੁਹਾਡੇ ਹੁਣ ਦਰਸ਼ਨ ਕਰਨੇ ਆ ਨਾਲ ਸੰਤ ਬਾਬਾ ਚਰਨਜੀਤ ਸਿੰਘ ਜੀ ਜੱਸੋਵਾਲ ਸੰਤ ਬਾਬਾ ਸੁਖਵੰਤ ਸਿੰਘ ਜੀ ਚੰਨਣਕਿਆਂ ਵਾਲੇ ਔਰ ਬਾਬਾ ਗੁਰਦੀਪ ਸਿੰਘ ਜੀ ਚੰਨਣਕਿਆਂ ਵਾਲੇ ਹੋਰ ਵੀ ਧਾਰਮਿਕ ਹਸਤੀਆਂ ਸੰਗਤ ਵਿੱਚ ਸਜੀਆਂ ਹੋਈਆਂ ਹਨ ਜਥੇਦਾਰ ਭਾਈ ਸੁਖਦੇਵ ਸਿੰਘ ਜੀ ਜੋ ਸਾਰੇ ਪ੍ਰਬੰਧਾਂ ਦੀ ਸੇਵਾ ਕਰ ਰਹੇ ਹੈ ਇਸ ਤੋਂ ਇਲਾਵਾ ਸਤਿਕਾਰਯੋਗ ਗਿਆਨੀ ਜੀਵਾ ਸਿੰਘ ਜੀ
ਜੋ ਦਮਦਮੀ ਟਕਸਾਲ ਦੇ ਚਕੋਟੀ ਦੇ ਵਿਦਵਾਨ ਹਨ, ਸਤਿਗੁਰੂ ਜੀ ਦੀ ਬੜੀ ਭਾਰੀ ਕਿਰਪਾ ਹੈ, ਉਹ ਵੀ ਸਾਰਾ ਸਟੇਜ ਦਾ ਸੰਚਾਲਨ ਕਰ ਰਹੇ ਹਨ। ਅਤੇ ਅੱਜ ਦੇ ਦੀਵਾਨਾਂ ਵਿੱਚ ਸਿੰਘ ਸਾਹਿਬ ਜੀ ਤੋਂ ਬਾਅਦ ਗਿਆਨੀ ਦੁਰਲੱਭ ਸਿੰਘ ਜੀ ਅਤੇ ਹੋਰ ਵਿਦਵਾਨਾਂ ਨੇ ਗੁਰਮਤਿ ਦੀਆਂ ਵਿਚਾਰਾਂ ਤੁਹਾਨੂੰ ਸੁਣਾਉਣੀਆਂ ਹਨ। ਸਿੰਘ ਸਾਹਿਬਾਨਾਂ ਨੇ ਅੱਜ ਵੀ ਅਤੇ ਕੱਲ੍ਹ ਦੇ ਸਮਾਗਮਾਂ ਦੇ ਵਿੱਚ ਵੀ ਪਹੁੰਚਣਾ ਹੈ। ਸੋ ਆਪਾਂ ਸਾਰਿਆਂ ਨੇ ਕੱਲ੍ਹ ਦੇ ਦੀਵਾਨ ਵਿੱਚ ਪੰਥ ਦੇ ਮਹਾਨ ਉੱਚਕੋਟੀ ਦੇ ਵਿਦਵਾਨ ਸਤਿਕਾਰਯੋਗ ਬਾਬਾ ਬੰਤਾ ਸਿੰਘ ਜੀ, ਮੁੰਡੇ ਪਿੰਡ ਵਾਲੇ ਅੰਸ ਬੰਸ ਧੰਨ ਬਾਬਾ ਵਿਧੀ ਚੰਦ ਸਾਹਿਬ, ਉਹ ਵੀ ਪਹੁੰਚ ਰਹੇ ਹੈ। ਉਹਨਾਂ ਦੇ ਵੀ ਆਪਾਂ ਗੁਰਮਤਿ ਦੇ ਬਚਨ ਉਹਨਾਂ ਦੇ ਮੁਖਾਰਬਿੰਦ ਤੋਂ ਵੀ ਸੁਣਾਂਗੇ। ਸੋ ਭਾਈ ਕੱਲ੍ਹ ਨੂੰ ਵੀ ਹੁਮ ਹਮਾ ਕੇ ਆਪਾਂ ਹਾਜ਼ਰੀਆਂ ਭਰਨੀਆਂ ਹਨ। ਭੁੱਲਾ ਚੁੱਕਾਂ ਗੁਰੂ ਮਹਾਰਾਜ ਗੁਰੂ ਕੀ ਸੰਗਤ ਨੇ ਖਿਮਾ ਕਰਨੀਆਂ, ਇਤਨੀ ਹਾਜ਼ਰੀ ਪ੍ਰਵਾਨ ਕਰਨੀ। ਜਾਮ ਜਾਮਨੀ ਜਾਗਨ ਧਰੇ, ਸੌਚ ਇਸ਼ਨਾਨ ਸਕਲ ਵਿਦ ਕਰੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤ ਬੜੇ ਪ੍ਰੇਮ ਦੇ ਨਾਲ ਧੰਨ ਸੱਚੇ ਪਾਤਸ਼ਾਹ ਅੰਮ੍ਰਿਤ ਕੇ ਦਾਤੇ ਪੰਥ ਦੇ ਵਾਲੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤਿਨ੍ਹਾਂ ਦੀ ਪਵਿੱਤਰ ਮਹਿਮਾ ਸ਼੍ਰਵਣ ਕਰ ਰਹੇ ਸੀ ਕਿ ਸਤਿਗੁਰਾਂ ਦੇ ਦਰਸ਼ਨ ਕਰਨ ਦੇ ਨਾਲ ਹੀ ਪੁੱਠੇ ਲੇਖ ਮਾੜੇ ਕਰਮ ਕਿੱਦਾਂ ਸਿੱਧੇ ਹੋ ਜਾਂਦੇ ਨੇ। ਸਤਿਗੁਰਾਂ ਦੀ ਇਹ ਮਹਾਨਤਾ ਹੈ ਕਿ ਉਹ ਇਸ ਸੰਸਾਰ ਦੇ ਵਿੱਚ ਉਸ ਵਾਹਿਗੁਰੂ ਦਾ ਸਰੂਪ ਨੇ, ਉਸ ਪਰਮੇਸ਼ਰ ਦਾ ਸਰੂਪ ਨੇ ਜਿਹਨੂੰ ਨਿਰਗੁਣ ਕਥਨ ਕੀਤਾ ਜਾਂਦਾ ਹੈ, ਜਿਹੜਾ ਦੇਖਣ ਸੁਣ ਦੇ ਵਿੱਚ ਆਉਂਦਾ ਨਹੀਂ। ਸੋ ਜਿਵੇਂ ਕਿ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਰਸਾ ਰਹੇ ਸਨ ਕਿ ਇਹ ਦੋ ਦਿਨ ਦਾ ਸਮਾਗਮ ਅੱਜ ਦਾ ਅਤੇ ਕੱਲ੍ਹ ਦਾ ਹਰ ਸਾਲ ਬੜੇ ਪ੍ਰੇਮ ਅਤੇ ਉਤਸ਼ਾਹ ਦੇ ਨਾਲ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਪਵਿੱਤਰ ਯਾਦ ਅੰਦਰ, ਜਿਨ੍ਹਾਂ ਨੇ ਜਿੱਥੇ ਸਮੁੱਚੇ ਪੰਥ ਉੱਤੇ ਬੜੀ ਵੱਡੀ ਬਖਸ਼ਿਸ਼ ਕੀਤੀ ਹੈ, ਉੱਥੇ ਨਾਲ ਨਾਲ ਇਹ ਪੰਥ ਦੀ ਮਹਾਨ ਜਥੇਬੰਦੀ ਦਮਦਮੀ ਟਕਸਾਲ ਜਿਹਦੇ ਪਹਿਲੇ ਮੁਖੀ ਅਮਰ ਸ਼ਹੀਦ ਬ੍ਰਹਮ ਗਿਆਨੀ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੇ ਪਵਿੱਤਰ ਸਥਾਨ ਉੱਤੇ ਹਿੰਦ ਦੀ ਚਾਦਰ ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 400 ਸਾਲਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਮਹਾਨ ਪਾਠ ਬੋਧ ਸਮਾਗਮ ਚੱਲ ਰਹੇ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ। ਐਸੇ ਸਤਿਗੁਰਾਂ ਦੇ ਕਰ ਕਮਲਾਂ ਤੋਂ ਵਰੋਸ ਹੋਈ ਹੋਈ ਦਮਦਮੀ ਟਕਸਾਲ ਹੈ ਔਰ ਆਪ ਜੀ ਹੈਰਾਨ ਹੋਵੋਗੇ ਕਿ ਸ੍ਰੀ ਅਨੰਦਪੁਰ ਸਾਹਿਬ ਨੂੰ ਵਸਾਉਂਦਿਆਂ ਜੋ ਹਿੰਦ ਦੀ ਚਾਦਰ ਦੀਨ ਦੁਨੀਆ ਦੇ ਮਾਲਕ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ 5 ਖੂਹ ਲਵਾਏ ਸਨ, ਉਹਨਾਂ ਵਿੱਚੋਂ ਇੱਕ ਖੂਹ ਇਸ ਸਥਾਨ ਉੱਤੇ ਹੈ ਜਿੱਥੋਂ ਸੰਗਤਾਂ ਜਲ ਵਰਤ ਕੇ ਆਪਣਾ ਜੀਵਨ ਸਫਲਾ ਕਰਦੀਆਂ ਹਨ। ਸੋ ਦਾਸ ਬਹੁਤਾ ਸਮਾਂ ਨਾ ਲੈਂਦਾ ਹੋਇਆ ਬੇਨਤੀ ਕਰੇ, ਅਤਿ ਸਤਿਕਾਰਯੋਗ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਭਾਈ ਜਸਬੀਰ ਸਿੰਘ ਜੀ ਰੋਡੇ ਉਚੇਚੇ ਤੌਰ 'ਤੇ ਪਹੁੰਚੇ ਹਨ। ਹੁਣ ਆਪ ਸੰਗਤਾਂ ਨੂੰ ਬੜੇ ਪ੍ਰੇਮ ਦੇ ਨਾਲ ਗੁਰਮਤਿ ਵਿਚਾਰਾਂ ਦੁਆਰਾ ਨਿਹਾਲ ਕਰਨਗੇ। ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਭਾਈ ਸਾਵਧਾਨ ਹੋ ਕੇ ਸੁਣਨ ਦੀ ਕਿਰਪਾਲਤਾ ਕਰੋ, ਇਹ ਸਮਾਂ ਬੜੇ ਭਾਗਾਂ ਦੇ ਨਾਲ ਪ੍ਰਾਪਤ ਹੁੰਦਾ ਹੈ। ਆਓ ਸਿੰਘ ਸਾਹਿਬ ਜੀ ਦਾ ਸਤਿਕਾਰ ਕਰੀਏ। ਬੋਲੇ ਸੋ ਨਿਹਾਲ ਜੁਗੋ ਜੁਗ ਅਟਲ ਸਤਿਗੁਰੂ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਹਜ਼ੂਰ ਸੱਜ ਕੇ ਅੰਮ੍ਰਿਤਮਈ ਕਥਾ ਸਰਵਣ ਕਰ ਰਹੇ ਸਾਂ। ਸਤਿਸੰਗ ਜੀ, ਇਹੋ ਜਿਹਾ ਸੁਭਾਗ ਸਮਾਂ ਸਤਿਗੁਰੂ ਜੀ ਬਖਸ਼ਿਸ਼ ਨਾਲ ਗੁਰਸਿੱਖ ਨੂੰ ਬਖਸ਼ ਦਿੰਦੇ ਹਨ। ਖਾਲਸੇ ਦੇ
तख्त श्री केसगढ़ साहब विखे दर्शन दीदारे करन आए अथवा होले महल्ले का पुरब मना आए गुरु खालसा जी, सारी संगत गज के फतेह बुलाओ। वाहेगुरु जी का खालसा, वाहेगुरु जी की फतेह। सतगुरु जी ने इस पावन धरती नूं आप नवाजिया। धन गुरु तेग बहादुर साहब सच्चे पातशाह जी ने इस नगर नूं वसाया ते कलगीधर पातशाह जी ने इस पावन स्थान ते खालसा पंथ की सिरजना की। इसलिए जिथे महाराज ने साबत सूरत केसा धारी खालसा साजिया ते इस तख्त का नाम भी केसगढ़ साहब महाराज ने रखना किया है। सो सतगुरु जी ने सब धर्मां दे लोकां नूं विखिया परखिया निरखिया। जिहड़े ज़्यादातर धर्म दे बाणे विच सन ते उस दी वर्ण मंड नूं भी सतगुरु जी ने गौह नाल वाचिया कि आम मनुख अपना जीवन सफल किवें कर सकता है जिस नूं प्रभु की इबादत करन दा ही हक नहीं। तां सतगुरु पातशाह जी ने सदियां तो लताड़े हुए समाज नूं, सदियां तो गुलामी विच जकड़े हुए मनुख नूं एक बहुत वड्डा ढास दिता, बहुत वड्डा हौसला दिता और आसरा दिता। सतगुरु जी ने जिहड़ी कौम जिहड़ी मनुखता गुलामी विच मुरझाई पई सी, जिन्हां दे चेहरियां ते कदे खुशियां नहीं सन देखियां जा सकदियां, सतगुरु पातशाह जी ने उन्हां सब लोकां नूं एकत्र कीता ते जिहड़े जां ते जात दे अभिमान विच सन ते जां राज सत्ता दे अभिमान विच सन, सद्दा उन्हां नूं भी दित्ता पर वो अपनी हेंकड़ विच रहे कि सतगुरु जी एक नवा ही पंथ तोरना तो चाहते ने कि सदियां तो लताड़ियां हुई नीच जातां दे नाल सानू बिठा के साडा निरादर करना चाहते ने। पर सतगुरु पातशाह जी ने क्योंकि ये लफ्ज उन्हां नीच जाति दे लोकां नूं रोज़ ही सुनने पैंदे सन, इहदे कलगीधर पातशाह सी जां इउं कह लईए कि गुरुदर सी, धन गुरु नानक साहब सच्चे पातशाह जी ने इस दी रमता कर दित्ती। नीचा अंदर नीच जात नीची हूँ अत नीच, नानक तिनके संग साथ वड्डिया क्यों सार क्या रीस, जिथे नीच संभालीअन तिथे नदर तेरी बख्शीस। सतगुरु जी ने राह तोर दिता सी, इस वास्ते महाराज सच्चे पातशाह जी ने ये वचन दिते कि इन्हां लताड़िया होया नूं गुलामी विच जकड़िया होया नूं नीच कहे जाण वाले लोकां नूं मैं सरदार बनावांगा, इन्हां नूं राज शक्ति देवांगा, इन्हां नूं इज्जत ते गौरव दे नाल जिंदगी जीउण दा ढंग सिखावांगा, इन्हां नूं अपने धर्म की परिपक्वता दसांगा, इन्हां सभनां नूं धर्म की इबादत का हक देंगा। ये सब वचन कहे महाराज ने पर चिरां तो गुलामी विच जकड़े हुए लोगों के चेहरिया ते नूर आ गया कि इहो जिहा गुरु किते मिल सकता है जिहड़ा साडी इस हालात नूं पहचान के सानू अपने गल नाल लावे, सानू गौरवमयी जिंदगी देवे। तां सतगुरु पातशाह जी ने इस धरती ते बहुत वड्डे कार्ज किए ते ये उन्हां कार्जां विच्चों सब तो वड्डा सी, हक दी खातर धर्म दी खातर
गरीब की खातर मजलूम की खातर जुल्म के विरुद्ध युद्ध करन दा महाराज सच्चे पातशाह जी ने बीड़ा चुकया। सतगुरु जी ने 14 युद्ध लड़े पर सब तो वड्डा कारज सी जिहड़ा ਉਹ ਐ ਸੀ ਕਿ ਇਸ ਪਾਵਨ ਧਰਤੀ 'ਤੇ ਸਤਿਗੁਰੂ ਜੀ ਨੇ ਖਾਲਸੇ ਪੰਥ ਦਾ ਇਕੱਠ ਸੱਦ ਕੇ ਇੱਥੇ ਪੰਜਾਂ ਪਿਆਰਿਆਂ ਦੀ ਚੋਣ ਕਰਕੇ ਖੰਡੇ ਦਾ ਅੰਮ੍ਰਿਤ ਮਹਾਰਾਜ ਨੇ ਬਖਸ਼ਿਆ ਸੀ ਅਤੇ ਉਹੀ ਅੰਮ੍ਰਿਤ ਸਤਿਗੁਰੂ ਪਾਤਸ਼ਾਹ ਜੀ ਨੇ ਆਪ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕਿਆ ਅਤੇ ਸਾਨੂੰ ਸਭਨਾਂ ਨੂੰ ਹੁਕਮ ਕਰ ਦਿੱਤਾ ਕਿ ਜਿਹੜਾ ਵੀ ਗੁਰੂ ਕਾ ਸਿੱਖ ਹੈ ਧੰਨ ਗੁਰੂ ਨਾਨਕ ਸਾਹਿਬ ਦੀ ਸਿੱਖੀ ਨਾਲ ਪਿਆਰ ਕਰਦਾ ਹੈ ਉਹ ਅੰਮ੍ਰਿਤ ਛਕੇ ਸਾਬਤ ਸੂਰਤ ਹੋਵੇ ਅਤੇ ਜਿਹੜੀਆਂ ਸਤਿਗੁਰੂ ਜੀ ਨੇ ਰਹਿਤਾਂ ਬਖਸ਼ੀਆਂ ਇਹਨਾਂ ਰਹਿਤਾਂ ਵਿੱਚ ਤਿਆਰ ਮਰਤਿਆਰ ਰਹੇ ਕ੍ਰਹਿਤਾਂ ਤੋਂ ਬਚੇ ਨਸ਼ਿਆਂ ਦਾ ਤਿਆਗ ਕਰੇ ਧੀਆਂ ਭੈਣਾਂ ਦੀ ਇੱਜ਼ਤ ਦਾ ਸਾਂਝੀਵਾਲ ਹੋਵੇ ਜਦ ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਹ ਨਿਸ਼ਾਨੀ ਕਸ਼ਹਿਰਾ ਪਹਿਨਾਇਆ ਇਹ ਤਾਂ ਕਾਦ ਕੇ ਬਹੁਤ ਵੱਡੇ ਗੁਣ ਸੀ ਸਾਧ ਸੰਗਤ ਜਿਸ ਕਰਕੇ ਅੱਜ ਸਮੁੱਚੀ ਦੁਨੀਆਂ ਵਿੱਚ ਸਿੱਖਾਂ ਨੂੰ ਆਮ ਮਨੁੱਖ ਨਾਲੋਂ ਵੱਖਰੀ ਨਜ਼ਰ ਨਾਲ ਤੱਕਿਆ ਜਾਂਦਾ। ਜਦੋਂ ਵੀ ਆਪਾਂ ਇਹੋ ਜਿਹੀਆਂ ਕਦੇ ਕਹਾਣੀਆਂ ਸੁਣਦੇ ਹਾਂ ਜਿਨ੍ਹਾਂ ਨਾਲ ਹੱਡ ਬੀਤੀਆਂ ਹੁੰਦੀਆਂ, ਜਦੋਂ ਦੁਨੀਆਂ ਦੇ ਉੱਪਰ ਕੋਈ ਇਹੋ ਜਿਹੀ ਲਹਿਰ ਫੈਲਦੀ ਹੈ, ਕੋਈ ਬਿਮਾਰੀ ਫੈਲਦੀ ਹੈ, ਕੋਈ ਕਰੋਪੀ ਮਹਾਰਾਜ ਦੀ ਕੁਦਰਤ ਦੀ ਆਉਂਦੀ ਆ, ਤਾਂ ਉਦੋਂ ਵੀ ਇਹ ਕੌਮ ਧੰਨ ਗੁਰੂ ਨਾਨਕ ਸਾਹਿਬ ਦੀ ਕੌਮ ਅੱਗੇ ਹੋ ਕੇ ਮਾਨਵਤਾ ਦੀ ਸੇਵਾ ਵਿੱਚ ਜਦੋਂ ਨਿੱਤਰਦੀ ਹੈ ਤਾਂ ਦੁਨੀਆਂ ਦੇ ਲੋਕ ਅਸ਼ ਅਸ਼ ਕਰ ਉੱਠਦੇ ਨੇ ਕਿ ਇਹ ਕਿਹੜੀ ਕੌਮ ਹੈ। ਸਤਿਸੰਗ ਜੀ, ਇਹੀ ਕਾਰਨ ਸੀ ਸਤਿਗੁਰੂ ਪਾਤਸ਼ਾਹ ਨੇ ਜਿਹੜੀ ਸਾਨੂੰ ਸਰਦਾਰੀ ਬਖਸ਼ੀ। ਅੱਜ ਉਹ ਸਰਦਾਰੀ ਨੇ ਆਪਣੇ ਸਿਦਕ ਨਾਲ, ਆਪਣੇ ਸਬਰ ਨਾਲ, ਸੰਤੋਖ ਨਾਲ, ਆਪਣੀ ਸੁੱਚ ਨਾਲ, ਆਪਣੇ ਸੱਚ ਨਾਲ, ਆਪਣੀ ਕਿਰਤ ਨਾਲ, ਆਪਣੇ ਵਿਵਹਾਰ ਨਾਲ ਦੁਨੀਆਂ ਵਿੱਚ ਸਿੱਕਾ ਜਮਾਇਆ। ਦੁਨੀਆਂ ਦੀਆਂ ਪਾਰਲੀਮੈਂਟਾਂ ਵਿੱਚ ਸਿੱਖ ਸਰਦਾਰ MP ਬਣੇ ਹੋਏ ਨੇ, ਵਜ਼ੀਰ ਬਣੇ ਹੋਏ ਨੇ, ਉੱਚੇ ਉੱਚੇ ਅਹੁਦਿਆਂ ਦੇ ਉੱਪਰ ਨੇ, ਪੁਲਿਸ ਵਿੱਚ ਨੇ, ਮਿਲਟਰੀ ਵਿੱਚ ਨੇ, ਜੱਜ ਨੇ। ਇਹ ਸਤਿਗੁਰੂ ਦੀ ਕਿਰਪਾ ਹੈ ਅਤੇ ਪਰ ਉਹ ਆਪਣੇ ਉੱਚ ਅਹੁਦਿਆਂ 'ਤੇ ਰਹਿੰਦਿਆਂ ਹੋਇਆਂ ਵੀ ਸਾਬਤ ਸੂਰਤ ਨੇ। ਅੱਜ ਹਿੰਦੁਸਤਾਨ ਦੀ ਹਾਲਤ ਵੇਖ ਲਓ ਕਿ ਦੇਸ਼ ਦੀ ਸਰਕਾਰ ਨੇ ਕਿਸਾਨੀ ਦੇ ਵਿਰੁੱਧ 3 ਬਿੱਲ ਲਿਆਂਦੇ। ਉਹਨਾਂ ਦਾ ਜੇ ਕਿਸੇ ਨੇ ਵਿਰੋਧ ਕੀਤਾ ਤਾਂ ਉਹ ਸਿੱਖ ਸਰਦਾਰਾਂ ਨੇ ਕੀਤਾ, ਸਿੱਖ ਕਿਸਾਨਾਂ ਨੇ ਕੀਤਾ। ਅੱਜ ਭਾਵੇਂ ਪੂਰੇ ਭਾਰਤ ਭਰ ਦਾ ਕਿਸਾਨ ਇਕੱਤਰ ਹੋ ਕੇ ਇਸ ਗੱਲ ਦੀ ਗਵਾਹੀ ਭਰਦਾ ਕਿ ਇਹ ਸਿੱਖ ਕੌਮ ਹੀ ਕਰ ਸਕਦੀ ਹੈ ਕਿ ਮਹੀਨਿਆਂ ਤੱਕ ਸ਼ਾਂਤਮਈ ਸੱਤਿਆਗ੍ਰਹਿ ਚਲਾ ਸਕਦੀ ਹੈ, ਅੰਦੋਲਨ ਚਲਾ ਸਕਦੀ ਹੈ, ਲੰਗਰ ਚਲਾ ਸਕਦੀ ਹੈ, ਮਨੁੱਖਤਾ ਦੀ ਸੇਵਾ ਲਈ ਮੈਡੀਕਲ ਕੈਂਪ ਲਗਾ ਸਕਦੀ ਹੈ, ਜਲ ਦੀ ਪਦਾਰਥਾਂ ਦੀ ਬਹੁਤ ਵੱਡੀ ਪੱਧਰ 'ਤੇ ਸੇਵਾ ਕਰ ਸਕਦੀ ਹੈ। ਸਤਿਸੰਗ ਜੀ, ਜਿਹੜੀ ਗੌਰਮੈਂਟ ਨੇ ਆਪਰੇਸ਼ਨ ਬਲੂ ਸਟਾਰ ਤੋਂ ਹੀ ਨਹੀਂ, ਜੇ ਆਪਾਂ ਕਹੀਏ ਕਿ 1947 ਵੇਲੇ ਤੋਂ ਲੈ ਕੇ ਜਿਹੜੇ ਸਿਆਣੇ ਸਿਆਣੇ ਮਹਾਂਪੁਰਖ ਹੈ ਨਾ, ਉਹ 1947 ਨੂੰ ਭਾਰਤ ਦੀ ਆਜ਼ਾਦੀ ਨਹੀਂ ਕਹਿੰਦੇ। ਮੈਂ ਬੜੇ ਗੌਰ ਨਾਲ ਵਾਚੀ ਇਹ ਗੱਲ, ਸ਼੍ਰੀਮਾਨ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਜਦੋਂ ਉਹਨਾਂ ਦੀ ਕਥਾ ਸੁਣੀਏ ਨਾ ਤਾਂ ਕਈ ਵਾਰ ਜ਼ਿਕਰ ਆਉਂਦਾ ਵਿੱਚ ਵੀ ਜਦੋਂ ਦੇਸ਼ ਦਾ ਹਲੇ ਉਜਾੜਾ ਨਹੀਂ ਸੀ ਹੋਇਆ, ਆਜ਼ਾਦੀ ਨਹੀਂ ਕਹਿੰਦੇ ਉਹ, ਕਹਿੰਦੇ 1947 ਵਾਲਾ ਹਲੇ ਉਜਾੜਾ ਨਹੀਂ ਸੀ ਹੋਇਆ ਕਿਉਂਕਿ ਆਪਾਂ ਸਭ ਤੋਂ ਵੱਧ ਉੱਜੜੇ ਹਾਂ, ਧਾਰਮਿਕ ਤੌਰ 'ਤੇ ਵੀ, ਆਰਥਿਕ ਤੌਰ 'ਤੇ ਵੀ, ਸਮਾਜਿਕ ਤੌਰ 'ਤੇ ਵੀ, ਰਾਜਨੀਤਿਕ ਤੌਰ 'ਤੇ ਵੀ ਆਪਣਾ ਉਜਾੜਾ ਹੋਇਆ। ਸੋ ਰਹੋ ਵਿਚਾਰ, 1947 ਤੋਂ ਬਾਅਦ ਜੋ
ਸਾਡਾ ਚਿਹਰਾ ਮੂਹਰਾ ਵਿਗਾੜਨ ਦੀ ਕੋਸ਼ਿਸ਼ ਕੀਤੀ, ਸਾਡੇ ਕਿਰਦਾਰ ਦੇ ਉੱਪਰ ਸ਼ੱਕ ਕੀਤਾ, ਬਲਕਿ ਵਿਗਾੜਿਆ ਗਿਆ, ਸਾਨੂੰ ਕਈ ਤਰ੍ਹਾਂ ਦੇ ਝੂਠੇ ਖਿਤਾਬ ਦਿੱਤੇ ਗਏ। ਪਰ ਚੰਦ ਦਿਨਾਂ ਦੇ ਵਿੱਚ ਕੁਦਰਤ ਨੇ ਐਸਾ ਇੱਕ ਫੇਰ ਬਦਲ ਦਿਖਾਇਆ ਕਿ ਪੂਰੇ ਭਾਰਤ ਵਰਸ਼ ਦੇ ਲੋਕ, ਭਾਵੇਂ ਵਪਾਰੀ, ਭਾਵੇਂ ਮਜ਼ਦੂਰ ਮੁਲਾਜ਼ਮ, ਭਾਵੇਂ ਕਿਸਾਨ, ਉਹ ਹੱਥ ਜੋੜ ਕੇ ਕਹਿੰਦੇ ਨੇ ਕਿ ਪੰਜਾਬ ਸਾਡਾ ਵੱਡਾ ਭਰਾ ਹੈ, ਅਸੀਂ ਪੰਜਾਬ ਦੇ ਛੋਟੇ ਭਰਾ ਹੈ। ਅਤੇ ਜੇ ਆਪਾਂ ਖੇਤਰਫਲ ਦੇ ਹਿਸਾਬ ਨਾਲ ਦੇਖੀਏ ਤਾਂ ਕਈ ਪ੍ਰਾਂਤਾਂ ਦਾ ਪੰਜਵਾਂ ਹਿੱਸਾ ਹੈ ਪੰਜਾਬ। ਗੁਜਰਾਤ ਵਰਗੇ ਪ੍ਰਾਂਤ, ਰਾਜਸਥਾਨ ਵਰਗੇ ਪ੍ਰਾਂਤਾਂ ਦੀ ਜੇ ਅਸੀਂ ਤੁਲਨਾ ਧਰਤੀ ਦੀ ਕਰਾਂਗੇ ਨਾ ਤਾਂ ਆਪਣੇ ਕੋਲ ਪੰਜਵਾਂ ਹਿੱਸਾ ਹੈ। ਪਰ ਉਹ ਕਹਿੰਦੇ ਇਹ ਸਾਡੇ ਵੱਡੇ ਭਰਾ ਨੇ। ਕਿਉਂ ਕਹਿੰਦੇ ਨੇ? ਕਿਉਂਕਿ ਸਾਧ ਸਿੰਘ ਕਹਿੰਦੇ ਇਹਨਾਂ ਕੋਲ ਸੱਤਿਆਗ੍ਰਹਿ ਕਰਨ ਦਾ, ਅੰਦੋਲਨ ਕਰਨ ਦਾ, ਸੰਘਰਸ਼ ਕਰਨ ਦਾ ਹਰ ਤਰੀਕਾ ਹੈ। ਇਹ ਸ਼ਾਂਤਮਈ ਢੰਗ ਦੇ ਨਾਲ ਵੀ ਲੜਨਾ ਜਾਣਦੇ ਨੇ, ਹਥਿਆਰਬੰਦ ਲੜਨਾ ਵੀ ਜਾਣਦੇ ਨੇ, ਵਿਚਾਰਕ ਤੌਰ 'ਤੇ ਲੜਨਾ ਵੀ ਜਾਣਦੇ ਨੇ। ਇਸ ਲਈ ਇਹਨਾਂ ਦਾ ਸਿੱਕਾ ਦੁਨੀਆ ਮੰਨਦੀ ਹੈ। ਸੋ ਇਸ ਵਾਸਤੇ ਸਤਿਗੁਰੂ ਪਾਤਸ਼ਾਹ ਜੀ ਨੇ ਜਿਹੜੀ ਇਹ ਸਰਦਾਰੀ ਬਖਸ਼ੀ ਹੈ, ਇਹਦੀ ਚਮਕ ਦਮਕ ਦੁਨੀਆ ਵਿੱਚ ਵਧਣੀ ਆ, ਇਹਦਾ ਤੇਜ ਪ੍ਰਚੰਡ ਹੋਰ ਸਿਖਰਾਂ 'ਤੇ ਜਾਣਾ ਹੈ। ਇਸ ਲਈ ਸਾਨੂੰ ਸਭਨਾਂ ਨੂੰ ਖੰਡੇ ਦਾ ਅੰਮ੍ਰਿਤ ਛੱਕ ਕੇ ਤਿਆਰ ਬਰਤਿਆਰ ਹੋਣਾ ਚਾਹੀਦਾ, ਇਹਦੇ 'ਚ ਢਿੱਲ ਨਹੀਂ ਕਰਨੀ ਚਾਹੀਦੀ ਕਿ ਅਗਲੀ ਵਾਰ ਹੋਲੇ ਮਹੱਲੇ 'ਤੇ ਆਵਾਂਗੇ ਫਿਰ ਅੰਮ੍ਰਿਤ ਛਕਾਂਗੇ। ਨਹੀਂ ਭਾਈ, ਸਤਿਗੁਰੂ ਸਮਾਂ ਦਿੱਤਾ, ਪਤਾ ਨਹੀਂ ਅਗਲੇ ਸਾਲ ਨੂੰ ਕਿੰਨੇ ਕੁ ਅਸੀਂ ਹੋਵਾਂਗੇ ਜਾਂ ਨਹੀਂ ਹੋਵਾਂਗੇ, ਆਪਾਂ ਨੂੰ ਭਰੋਸਾ ਥੋੜ੍ਹੀ ਹੈ, ਇੱਕ ਛਿਣ ਦਾ ਭਰੋਸਾ ਨਹੀਂ। ਇਸ ਵਾਸਤੇ ਖੰਡੇ ਬਾਟੇ ਦਾ ਅੰਮ੍ਰਿਤ ਛੱਕ ਕੇ ਪਰਿਵਾਰਾਂ ਸਮੇਤ ਤਿਆਰ ਬਰਤਿਆਰ ਹੋ ਕੇ ਗੁਰੂ ਕੇ ਜਹਾਜ਼ 'ਤੇ ਚੜ੍ਹਨਾ ਚਾਹੀਦਾ। ਇਹ ਕੇਸਗੜ੍ਹ ਸਾਹਿਬ ਦੀ ਨਿਸ਼ਾਨੀ ਹੋਵੇਗੀ ਸਾਡੇ ਕੋਲ ਕਿ ਅਸੀਂ ਤਦ ਸ਼੍ਰੀ ਕੇਸਗੜ੍ਹ ਸਾਹਿਬ 'ਤੇ ਗਏ ਸੀ, ਉੱਥੋਂ ਅਸੀਂ ਖੰਡੇ ਬਾਟੇ ਦਾ ਅੰਮ੍ਰਿਤ ਛੱਕ ਕੇ ਆਏ ਹਾਂ। ਸੋ ਮੈਂ ਆਪ ਜੀ ਨਾਲ ਬਹੁਤੀਆਂ ਵਿਚਾਰਾਂ ਨਹੀਂ ਕਰ ਰਹੀਆਂ ਕਿਉਂਕਿ ਸਤਿਕਾਰਯੋਗ ਬਾਬਾ ਹਰਨਾਮ ਸਿੰਘ ਜੀ ਖਾਲਸਾ ਜੀ ਨੇ ਕਥਾ ਦੁਆਰਾ ਜਿਹੜੀ ਅੰਮ੍ਰਿਤਮਈ ਕਥਾ, ਗੁਰਪ੍ਰਤਾਪ ਸੂਰਜ ਗ੍ਰੰਥ ਦੀ ਕਥਾ, ਸਾਧ ਸੰਗਤ ਜੀ ਮਹਾਂਪੁਰਖ ਕਿਹਾ ਕਰਦੇ ਸਨ ਕਿ ਇਹ ਅੰਮ੍ਰਿਤ ਕਥਾ ਹੈ। ਜਿਹੜਾ ਗੁਰੂ ਸਾਹਿਬ ਜੀ ਦਾ ਇਤਿਹਾਸ ਸਾਨੂੰ ਜਣਾਉਂਦੀ ਹੈ, ਉੱਦਾਂ ਸਾਨੂੰ ਕਿਵੇਂ ਪਤਾ ਲੱਗਣਾ ਸੀ ਕਿ ਸਰਾਰ ਦੀ ਕਾਜੀ ਕਲਗੀਧਰ ਮਹਾਰਾਜ ਦੇ ਕੋਲ ਆਇਆ, ਇਹੋ ਜਿਹੇ ਬਚਨ ਹੋਏ, ਸਾਨੂੰ ਪਤਾ ਲੱਗਾ ਕਿ ਮੱਥਾ ਕਿਵੇਂ ਟੇਕਣਾ ਹੈ, ਸਤਿਗੁਰੂ ਦੇ ਦਰ 'ਤੇ ਕਿਵੇਂ ਆਉਣਾ ਹੈ, ਕਿਵੇਂ ਮਨ ਵਿੱਚ ਭਾਵਨਾ ਰੱਖਣੀ, ਇਹ ਗੱਲਾਂ ਕਿੱਥੋਂ ਮਿਲਣੀਆਂ? ਇਸ ਲਈ ਸਾਧ ਸੰਗਤ ਜੀ ਅੰਮ੍ਰਿਤ ਕਥਾ ਆਪ ਜੀ ਨੇ ਸਰਵਣ ਕੀਤੀ ਹੈ। ਸੋ ਦਾਸ ਦੀਆਂ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰ ਰਹੀਆਂ, ਬੋਲਦਿਆਂ ਤੋਂ ਬੇਨਤੀ ਗਲਤੀਆਂ ਭੁੱਲਾਂ ਹੋ ਗਈਆਂ, ਗੁਰੂ ਕੀ ਸੰਗਤ ਬਖਸ਼ਿਸ਼ ਕਰੇ। ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਕੱਲ੍ਹ ਦੇ ਦੀਵਾਨਾਂ ਵਿੱਚ ਵੀ ਹਾਜ਼ਰੀਆਂ ਭਰ ਰਹੀਆਂ, ਕਲਗੀਧਰ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਕੱਲ੍ਹ ਦੀ ਸਵੇਰ ਦੀ ਕਥਾ ਦਾਸ ਦੀ ਸੇਵਾ ਹੈ, ਸ੍ਰੀ ਤਖ਼ਤ ਸਾਹਿਬ ਕੇਸਗੜ੍ਹ ਸਾਹਿਬ ਵਿਖੇ 7:15 ਤੋਂ 8:15 ਵਜੇ ਤੱਕ ਤਖ਼ਤ ਸਾਹਿਬ 'ਤੇ ਕਥਾ ਦੀ ਹਾਜ਼ਰੀ ਭਰਨੀ ਹੈ। ਜਿੰਨੀਆਂ ਸੰਗਤਾਂ ਕੋਲ ਹੋ ਸਕੇ ਉੱਥੇ ਵੀ ਕਥਾ ਵਿੱਚ ਹਾਜ਼ਰੀਆਂ ਭਰਨੀਆਂ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।